ਵਾਹਿਗੁਰੂ ਸਾਹਿਬ ਜੀ ਬਿਸਨ ਪਦ ਮਾਲ ਕੌਸ ਦਾਦਰਾ ਆਤਿਸ਼ ਪਰਲੈ ਕੀ ਚਾਰੋਂ ਤਰਫ ਸਹਿ ਬਰਸੈ ਕਹਿ ਕਹਿ ਤੁਫੰਗ ਗੋਲਾ ਬਾਨ ਝੜ ਅਰਸ਼ੈ ਆਤਿਸ਼ ਪਰਲੈ ਕੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਮਾਲ ਕੌਸ ਰਾਗ ਦੇ ਵਿੱਚ ਅਤੇ ਦਾਦਰਾ ਤਾਲੇ ਦੇ ਨਾਲ ਵੱਜੇਗਾ ਅਤੇ ਐਸਾ ਸਤਿਗੁਰੂ ਸਾਹਿਬ ਜੀ ਬਿਸ਼ਨ ਪਦਾ ਲਿਖ ਰਹੇ ਹਨ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਫਾਰਸੀ ਦੇ ਵਿੱਚ ਦੇਵਤਿਆਂ ਦਾ ਜੰਗ ਲਿਖ ਰਹੇ ਨੇ। ਇਸਲਾਮੀ ਗ੍ਰੰਥ ਸੰਸਕ੍ਰਿਤ ਵਿੱਚ ਨੇ ਲਿਖੇ ਜਾਂਦੇ ਅਤੇ ਹਿੰਦੂ ਤਬਕੇ ਦੇ ਗ੍ਰੰਥ ਫਾਰਸੀ ਅਰਬੀ ਵਿੱਚ ਨੇ ਲਿਖੇ ਜਾਂਦੇ। ਸਾਹਿਬ ਜੀ ਦੇਵਤਿਆਂ ਦਾ ਜੰਗ ਫਾਰਸੀ ਦੇ ਵਿੱਚ ਲਿਖ ਕਰਕੇ ਇਹ ਦੱਸ ਰਹੇ ਨੇ ਕਿ ਭਾਸ਼ਾ ਇੱਕ ਭਾਂਡਾ ਹੁੰਦਾ ਏ। ਭਾਂਡੇ ਵਿੱਚ ਭਾਵੇਂ ਅੰਮ੍ਰਿਤ ਪਾ ਲਓ ਭਾਵੇਂ ਜ਼ਹਿਰ ਪਾ ਲਓ, ਭਾਂਡੇ ਦਾ ਕਸੂਰ ਨਹੀਂ ਜੇ ਹੁੰਦਾ। ਇਸ ਤਰੀਕੇ ਨਾਲ ਸਤਿਗੁਰੂ ਸਾਹਿਬ ਜੀ ਦੋਨਾਂ ਭਾਸ਼ਾਵਾਂ ਨੂੰ ਮਾਣ ਬਖਸ਼ਦੇ ਹੋਏ, ਦੋਨਾਂ ਹੀ ਧਰਮਾਂ ਦੀ ਨੇੜਤਾ ਕਰਾਉਂਦੇ ਹੋਏ ਇਸ ਤਰੀਕੇ ਨਾਲ ਫਾਰਸੀ ਅਰਬੀ ਵਿੱਚ ਇਹ ਹੁਣ ਜੰਗ ਦਾ ਪ੍ਰਸੰਗ ਲਿਖ ਰਹੇ ਨੇ। ਵੱਖ ਵੱਖ ਛੰਦਾਂ ਵਿੱਚ ਪਹਿਲੇ ਮਹਾਰਾਜ ਨੇ ਸੁਣਾਇਆ ਹੈ ਅਤੇ ਹੁਣ ਸਤਿਗੁਰੂ ਸਾਹਿਬ ਜੀ ਇਹ ਜੰਗ ਦਾ ਪ੍ਰਸੰਗ ਜੋ ਫਾਰਸੀ ਦੇ ਵਿੱਚ ਬਖਸ਼ ਰਹੇ ਨੇ। ਸੋ ਜਿਵੇਂ ਗੁਰੂ ਖਾਲਸਾ ਜੀ ਜ਼ਫਰਨਾਮੇ ਦੇ ਪੈਰ ਦੀਆਂ ਬਿੰਦੀਆਂ ਨਹੀਂ ਕੱਟੀ ਦੀਆਂ, ਕਿਉਂਕਿ ਇਹਨਾਂ ਦੇ ਨਾਲ ਅਰਥ ਦੇ ਵਿੱਚ ਬੜੀ ਤਬਦੀਲੀ ਪੈ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਖਾਲਸਾ ਜੀ ਇੱਥੋਂ ਹੁਣ ਪੈਰ ਦੀਆਂ ਬਿੰਦੀਆਂ ਕੱਟਣੀਆਂ ਨਹੀਂ, ਇਹਨਾਂ ਨੂੰ ਬੁਲਾ ਕਰਕੇ ਪੜ੍ਹਨਾ ਹੈ। ਐਸਾ ਹੀ ਸੰਪਰਦਾ ਦੇ ਵਿੱਚ ਵਿਧਾਨ ਹੈ, ਮਰਿਆਦਾ ਹੈ। ਸੋ ਆਓ ਮਨ ਦੀਆਂ ਬਿਰਤੀਆਂ ਨੂੰ ਕਰੀਏ, ਇਕਾਗਰ ਚਿੱਤ ਉਚਾਰਨ ਕਰੀਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ ਬਿਸਨ ਪਦ ਮਾਲ ਕੌਸ ਦਾਦਰਾ ਆਤਿਸ਼ ਪਰਲੈ ਕੀ। ਆਤਿਸ਼ ਦਾ ਮਹਿਣਾ ਹੁੰਦਾ ਏ ਅੱਗ ਤੇ ਪ੍ਰਲੈ ਹੁੰਦਾ ਏ ਕਿਆਮਤ ਦੀ। ਸਾਹਿਬ ਜੀ ਕਹਿੰਦੇ ਜਿਵੇਂ ਕਿਆਮਤ ਦੀ ਅੱਗ ਹੁੰਦੀ ਹੈ, ਇਸ ਤਰੀਕੇ ਦੇ ਨਾਲ ਜੰਗ ਦੇ ਮੈਦਾਨ ਵਿੱਚ ਚਾਰੋਂ ਤਰਫ ਸਹਿ ਬਰਸੈ। ਤਰਫ ਮੈਨੇ ਤਰਫਾਂ ਤੋਂ, ਸਹਿ ਦਾ ਅਰਥ ਹੈ ਤੋਂ, ਬਰਸੈ ਮੈਨੇ ਬਰਸਦੀ ਪਈ ਹੈ। ਸਾਹਿਬ ਜੀ ਕਹਿੰਦੇ ਅਜਿਹਾ ਜੰਗ ਹੋ ਰਿਹਾ ਏ ਜਿਹਦੇ ਵਿੱਚ ਕਿਆਮਤ ਦੀ ਅੱਗ ਜਿਹੜੀ ਹੈ ਉਹ ਚਾਰੇ ਹੀ ਪਾਸਿਆਂ ਤੋਂ ਜੰਗ ਦੇ ਮੈਦਾਨ ਵਿੱਚ ਬਰਖਦੀ ਪਈ ਹੈ। ਜਿਵੇਂ ਗੁਰੂ ਖਾਲਸਾ ਜੀ ਹਾਥੀ ਦੀ ਸੁੰਡ ਹੁੰਦੀ ਹੈ, ਇੰਨੀ ਇੰਨੀ ਅੱਗ, ਮਹਾਰਾਜ ਸਾਹਿਬ ਜੀ ਕਹਿੰਦੇ ਇੰਨੀਆਂ ਇੰਨੀਆਂ ਅੱਗ ਦੀਆਂ ਬੂੰਦਾਂ ਬੱਦਲਾਂ ਤੋਂ ਬਰਖਦੀਆਂ ਪਈਆਂ ਨੇ। ਕਹਿ ਕਹਿ ਤੁਫੰਗ ਗੋਲਾ, ਸਾਹਿਬ ਜੀ ਕਹਿੰਦੇ ਜਿਹੜੇ ਸੂਰਮੇ ਨੇ ਉਹ ਕਹਿ ਕਹਿ ਕੇ ਤੋਪਾਂ ਦੇ ਗੋਲਾ ਗੋਲੇ ਮਾਰਦੇ ਨੇ। ਗੋਲਾ ਪੋਲਾ ਬੋਲਣਾ ਹੈ, ਕਹਿ ਕਹਿ ਕੇ ਤੋਪਾਂ ਦੇ ਗੋਲੇ ਮਾਰਦੇ ਨੇ। ਆ ਗਈ ਉਹ ਗੋਲੀ, ਬਚਿਆ ਜਾਂਦਾ ਤੇ ਬਚ ਜਾ। ਬਾਨ ਝੜ ਅਰਸ਼ੈ, ਅਰਸ਼ੈ ਮੈਨੇ ਅਸਮਾਨ ਤੋਂ ਬਾਣ ਮੈਨੇ ਤੀਰ, ਝੜ ਮੈਨੇ ਝੜਦੇ ਨੇ ਜਾਂ ਅਸਮਾਨ ਤੋਂ ਤੀਰਾਂ ਦੀ ਝੜੀ ਲੱਗੀ ਹੋਈ ਹੈ। ਲਹਿ ਲਹਿ ਸ਼ਮਸ਼ੀਰ, ਸ਼ਮਸ਼ੀਰ ਮੈਨੇ ਤਿੱਖੀਆਂ ਤਲਵਾਰਾਂ ਜਿਹੜੀਆਂ ਨੇ ਉਹ ਲਹਿ ਲਹਿ ਕਰਦੀਆਂ ਪਈਆਂ ਨੇ, ਚਮਕਦੀਆਂ ਪਈਆਂ ਨੇ, ਲਹਿ ਲਹਿ ਕਰਦੀਆਂ ਹੋਈਆਂ। ਮਿਸਲ ਬਰਕ ਕਹਿ ਦਮਕੈ, ਹੁਣ ਬਰਕ ਕੱਕੇ ਦੇ ਪੈਰ ਵਿੱਚ ਬਿੰਦੀ ਹੈ। ਫਾਰਸੀ ਵਿੱਚ ਇੱਕ ਛੋਟੀ ਕਾਫ ਹੁੰਦੀ, ਇੱਕ ਬੜੀ ਕਾਫ ਹੁੰਦੀ ਹੈ। ਤੋ ਇਹ ਬਰਕ, ਬਰਕ ਮੈਨੇ ਹੁੰਦਾ ਬਿਜਲੀ, ਇਸ ਤਰੀਕੇ ਨਾਲ ਗਲੇ ਵਿੱਚ ਬੋਲਣਾ ਬਰਕ। ਸਾਹਿਬ ਜੀ ਕਹਿੰਦੇ ਨੇ ਜਿਹੜੀਆਂ ਤਲਵਾਰਾਂ ਨੇ ਮਿਸਲ ਮੈਨੇ ਵਾਂਗ ਤੇ ਕਹਿ ਮੈਨੇ ਦੇ, ਬਿਜਲੀ ਦੇ ਵਾਂਗ
ਜਿਹੜੀਆਂ ਤਲਵਾਰਾਂ ਨੇ ਉਹ ਦਮਕਾ ਮੈਨੇ ਚਮਕਦੀਆਂ ਪਈਆਂ ਨੇ। ਚਹ ਚਹ ਮਰਦਾਨੇ ਸਿਪਾ, ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਹੜੇ ਮਰਦਾਨੇ ਸਿਪਾ ਹੈ, ਜਿਹੜੇ ਮਰਦ ਛੁਪਾਈ ਨੇ ਨਾ, ਉਹ ਚਹਿ ਚਹਿ ਕਰਦੇ ਪਏ ਨੇ, ਭਾਵ ਉਹਨਾਂ ਦੇ ਵਿੱਚ ਬਾਹਲੀ ਚਾਹਣਾ ਏ ਜੰਗ ਕਰਨ ਦੀ, ਬਹੁਤਾ ਉਹਨਾਂ ਦੇ ਮਨ ਦੇ ਵਿੱਚ ਉਤਸ਼ਾਹ ਹੈ। ਜੰਗ ਮੈਂ ਚਮਕੈ, ਜੰਗ ਦੇ ਮੈਦਾਨ ਦੇ ਵਿੱਚ ਚਮਕਦੇ ਪਏ ਨੇ ਜਿਹੜੇ ਸੂਰਬੀਰ ਨੇ ਨਾ, ਉਹ ਦੇਖ ਕਰਕੇ ਚਹਿ ਚਹਿ ਮਰਦਾਨੇ ਸਿਪ ਹੈ। ਹਾਂ, ਜਿਹੜੇ ਸੂਰਮੇ ਨੇ ਉਹ ਜੰਗ ਨੂੰ ਚਹਿ ਚਹਿ ਕਰਕੇ, ਚਾਹ ਚਾਹ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਚਮਕਦੇ ਪਏ ਨੇ। ਮਰਦਾਨੇ ਸਿਪਾਹਾ, ਇਹ ਦੋ ਸ਼ਬਦ ਇਕੱਠੇ ਨੇ, ਇਸ ਲਈ ਮਰਦਾਨ ਦੇ ਨੰਨੇ ਨੂੰ ਸਿਹਾਰੀ ਇਹ ਇਜ਼ਾਫਤ ਲੱਗੀ ਹੋਈ ਹੈ, ਇਹ ਲਗਾ ਲੈਣੀ। ਆਤਿਸ਼ ਬਾਰਾਨ, ਮਹਾਰਾਜ ਸਾਹਿਬ ਜੀ ਕਹਿੰਦੇ ਅੱਗ ਦੀ ਵਰਖਾ ਹੋਈ ਆ ਜੰਗ ਦੇ ਮੈਦਾਨ ਵਿੱਚ। ਬਾਰਾਨ ਫਾਰਸੀ ਵਿੱਚ ਵਰਖਾ ਨੂੰ ਕਹਿੰਦੇ ਨੇ, ਆਤਿਸ਼ ਅੱਗ ਨੂੰ ਕਹਿੰਦੇ ਨੇ, ਤੱਤੇ ਨੂੰ ਸਿਹਾਰੀ, ਆਤਿਸ਼ ਪ੍ਰਲੈ ਕੀ, ਉੱਥੇ ਤੇ ਇੱਥੇ ਦੋਨਾਂ ਥਾਵਾਂ ਤੇ ਤੱਤੇ ਨੂੰ ਸਿਹਾਰੀ ਲਗਾ ਲੈਣੀ। ਦਹੋ ਸੂ ਤੇ ਪਰਤੀ, ਦਹੋ ਮੈਨੇ ਦਸਾਂ ਹੀ, ਸੂ ਕਹਿੰਦੇ ਤਰਫਾਂ ਨੂੰ, ਫਾਰਸੀ ਵਿੱਚ ਸੂ ਤਰਫ ਨੂੰ ਕਹਿੰਦੇ ਨੇ, ਦਸਾਂ ਹੀ ਤਰਫਾਂ ਤੋਂ ਜੰਗ ਦੇ ਮੈਦਾਨ ਵਿੱਚ ਅੱਗ ਦੀ ਵਰਖਾ ਪੈ ਰਹੀ ਹੈ, ਅੱਗ ਦੀ ਵਰਖਾ ਹੋ ਰਹੀ ਹੈ। ਕਲਗੀਧਰ ਜੀ ਕਹਿੰਦੇ ਨੇ, ਨਾ ਚੁਖ ਸਿਨਾਨ, ਹਾਂ ਨਾ ਚੁਖ ਖੱਖੇ ਦੇ ਬਿੰਦੀ ਹੈ, ਇਹ ਨੁਕਤਾ ਆਪਾਂ ਬਿੰਦੀ ਕਹਿੰਦੇ ਹਾਂ, ਫਾਰਸੀ ਵਿੱਚ ਨੁਕਤਾ ਕਹਿੰਦੇ ਨੇ, ਇਹ ਨੁਕਤਾ ਅਦਾ ਕਰਨਾ ਹੈ। ਜਿਹਨਾਂ ਮੌਲਵੀ ਸਾਹਿਬ ਦੇ ਕੋਲੋਂ ਦਾਸ ਪੜ੍ਹਿਆ ਸੀ ਤੇ ਉਹਨਾਂ ਨੇ ਕਹਿਣਾ, ਗਿਆਨੀ ਜੀ ਇੱਥੇ ਨੁਕਤਾ ਅਦਾ ਕਰ ਦਿਓ ਪਿਆਰ ਦੇ ਨਾਲ, ਇਸ ਤਰ੍ਹਾਂ ਇੱਥੇ ਨਾ ਚੁੱਖ, ਇੱਥੇ ਨੁਕਤਾ ਅਦਾ ਕਰਨਾ ਹੈ। ਨਾ ਚੁੱਖਦਾਰ ਸੁੰਦਾ ਤੀਰ, ਸਨਾਨਦਾਰ ਸੁੰਦਾ ਨੇਜੇ, ਤੇਗ ਜੰਗ ਮੈਂ ਪੜ ਝੜਤੀ। ਸਾਹਿਬ ਜੀ ਕਹਿੰਦੇ ਨੇ ਤੀਰ ਤੇ ਨੇਜੇ ਤੇ ਤੇਗਾਂ ਜੰਗ ਦੇ ਮੈਦਾਨ ਦੇ ਵਿੱਚ ਚੱਲਦੀਆਂ ਪਈਆਂ ਨੇ, ਇਸ ਤਰੀਕੇ ਦੇ ਨਾਲ ਜੰਗ ਹੋ ਰਿਹਾ ਹੈ। ਜੰਗ ਮੈਂ ਝੜਤੀ, ਜੰਗ ਦੇ ਮੈਦਾਨ ਵਿੱਚ ਝੜਤੀ ਮੈਨੇ ਚੱਲਦੀਆਂ ਪਈਆਂ ਨੇ, ਇਸ ਤਰੀਕੇ ਦੇ ਨਾਲ ਇਹ ਅਰਥ ਸਮਝਣਾ ਹੈ। ਜਲ ਥਲ ਪਟ ਖਾਕ ਭਏ, ਸਾਹਿਬ ਜੀ ਕਹਿੰਦੇ ਨੇ ਜਲ ਦੇ ਵਿੱਚ ਥਲ ਦੇ ਵਿੱਚ ਜਿੰਨੇ ਵੀ ਸੂਰਮੇ ਸੀ ਉਹ ਸਾਰੇ ਖਾਕ ਹੋ ਗਏ, ਧੂੜ ਹੋ ਗਏ, ਮਿੱਟੀ ਹੋ ਗਏ, ਜਿੰਨੇ ਵੀ ਜਲਚਾਰੀ ਥਲਚਾਰੀ ਸੂਰਮੇ ਸਨ। ਜੂਝ ਗਏ ਸਾਰੇ, ਸਾਰੇ ਹੀ ਸੂਰਮੇ ਜੰਗ ਦੇ ਮੈਦਾਨ ਵਿੱਚ ਜੂਝ ਗਏ ਨੇ। ਰੂਹੀ ਸਿਫਲੀ ਵਜੂਦ, ਵਜੂਦ ਮੈਨੇ ਹੁੰਦਾ ਇਹ ਸਰੀਰ, ਸਿਫਲੀ ਫੱਫੇ ਦੇ ਬਿੰਦੀ ਹੈ, ਸਿਫਲੀ ਦੰਤਾਂ ਨੂੰ ਕਹਿੰਦੇ ਨੇ ਤੇ ਰੂਹੀ ਦੇਵਤਿਆਂ ਨੂੰ ਕਹਿੰਦੇ ਨੇ, ਦੇਵਤੇ ਤੇ ਦੰਤਾਂ ਦੇ ਜਿੰਨੇ ਵੀ ਸਰੀਰ ਸੀ। ਗਿਰ ਗਏ ਭਾਰੇ, ਹਾਂ ਦੇਵਤਿਆਂ ਤੇ ਦੰਤਾਂ ਦੇ ਸਾਰਿਆਂ ਦੇ ਭਾਰੇ ਭਾਰੇ ਸਰੀਰ ਜਿਹੜੇ ਨੇ ਉਹ ਧਰਤੀ ਤੇ ਜੰਗ ਭੂਮੀ ਤੇ ਡਿੱਗ ਪਏ ਨੇ। ਮੁਨ ਜਨੀਕ ਬਰਫ ਤੇਗ, ਹਾਂ ਮੁਨ ਜਨੀਕ ਇਹ ਕੱਕੇ ਦੇ ਨੁਕਤਾ ਏ, ਇਹ ਅਦਾ ਕਰੋ। ਮੁਨ ਜਨੀਕ ਬੰਦੂਕ ਨੂੰ ਕਹਿੰਦੇ ਹੈ, ਬਰਫ ਫੱਫੇ ਦੇ ਪੈਰ 'ਚ ਬਿੰਦੀ ਬਰਫ, ਬਰਫ ਮਹਿਣੇ ਹੁੰਦੀ ਹੈ, ਬਰਫ ਵਾਂਗ ਚਮਕਦਾਰ ਤੇਗਾਂ, ਤੇਗ ਇਹ ਗੱਗੇ ਦੇ ਨੁਕਤਾ ਏ, ਤੇਗ ਤੇਗਾਂ। ਸਾਹਿਬ ਜੀ ਕਹਿੰਦੇ ਨੇ ਜਿਵੇਂ ਬਰਫ ਚਮਕਦੀ ਆ ਨਾ, ਬਰਫ ਦੇ ਵਾਂਗ ਚਮਕਦਾਰ ਜੋ ਤੇਗਾਂ ਨੇ ਤਲਵਾਰਾਂ ਨੇ, ਹਾਂਜੀ ਚਿਮ ਚਿਮ ਝੜਤੀ, ਚਿਮ ਚਿਮ ਇੱਕ ਸਾਰ ਜੰਗ ਦੇ ਮੈਦਾਨ ਵਿੱਚ ਝੜਦੀ ਮੈਨੇ ਚੱਲਦੀਆਂ ਪਈਆਂ ਨੇ, ਕਿਧਰੇ ਬੰਦੂਕਾਂ ਕਿਧਰੇ ਤੇਗਾਂ ਚੱਲਦੀਆਂ ਪਈਆਂ ਨੇ। ਦੇਵ ਗਨ ਪਰੀ ਜਿਨ, ਗਨ ਮੈਨੇ ਸ਼ਿਵ ਦੇ ਚੇਲੇ ਤੇ ਪਰੀਆਂ ਦੇਵਤੇ ਤੇ ਜਿਨ, ਹਾਂਜੀ ਭੂਤ ਹਾ ਹਾ ਕਰਤੀ, ਇਹ ਭੂਤ ਇਹ ਸਾਰੇ ਹਾ ਹਾ ਕਰਦੇ ਪਏ ਨੇ, ਹਾਏ ਹਾਏ ਜੰਗ ਨੂੰ ਵੇਖ ਕੇ ਦੇਵਤੇ ਸ਼ਿਵ ਦੇ ਚੇਲੇ ਜਿਨ ਭੂਤ ਪ੍ਰੇਤ ਪਰੀ ਅਪਛਰਾਂ ਇਹ ਸਾਰੇ ਹਾ ਹਾ ਕਰਦੇ ਪਏ ਨੇ, ਜੰਗ ਦੇ ਮੈਦਾਨ ਨੂੰ ਵੇਖ ਕੇ ਹੌਲ ਪੈਂਦੇ ਪਏ ਨੇ। ਹਾਏ ਹੋਏ ਹੌਲਨਾਕ, ਸਾਹਿਬ ਜੀ ਕਹਿੰਦੇ ਨੇ ਹਾਏ ਹੋਏ ਰੌਲਾ ਗੌਲਾ ਹੋ ਗਿਆ ਹੈ, ਹਾਏ ਹੋਏ ਦੀਆਂ ਆਵਾਜ਼ਾਂ ਆਉਂਦੀਆਂ ਨੇ, ਹਾਏ ਹੋਏ ਜਈਏ ਦੋਨੋਂ ਪੂਰੇ ਨੇ। ਹੌਲਨਾਕ, ਹੌਲਦਾਰ ਹੁੰਦਾ ਡਰ ਤੇ ਨਾਕਦਾਰ ਹੁੰਦਾ ਭਰਨਾ, ਸਾਰਾ ਜੰਗ ਦਾ ਮੈਦਾਨ ਡਰ ਨਾਲ ਭਰ ਗਿਆ ਏ, ਸਾਰੇ ਸਹਿਮ ਗਏ ਨੇ।
ਪਰਗੀ ਸਾਰੇ ਸਾਰੇ ਹੀ ਹੌਲਨਾਕ ਮੈਨੇ ਖਤਰਨਾਕ ਰੌਲਾ ਗੌਲਾ ਪੈ ਗਿਆ ਜੰਗ ਦੇ ਮੈਦਾਨ ਦੇ ਵਿੱਚ। ਭੱਜ ਗਏ ਬਹੁਤੇਰੇ, ਸਾਹਿਬ ਜੀ ਕਹਿੰਦੇ ਨੇ ਬਹੁਤੇਰੇ ਜਿਹੜੇ ਬਹੁਤੇ ਸੂਰਮੇ ਸੀ ਨਾ, ਉਹ ਜੰਗ ਦੇ ਮੈਦਾਨ ਵਿੱਚੋਂ ਭੱਜ ਗਏ। ਕਿਹੜੇ ਭੱਜੇ ਨੇ ਬਹੁਤੇ, ਅੱਗੇ ਦੱਸਦੇ ਨੇ। ਬਹੁਤ ਰਣ ਮੇ ਠਾੜੇ, ਜਿਹੜੇ ਰਣ ਮੇ, ਪਾਠ ਵਿੱਚ ਮੇ ਪੜ੍ਹਨਾ ਅਰਥ ਵੇਲੇ ਮੇ ਕਰ ਲਿਓ, ਜਿਹੜੇ ਜੰਗ ਦੇ ਮੈਦਾਨ ਵਿੱਚ ਠਾੜੇ ਖਲੋਤੇ ਸੀ ਨਾ, ਠਾੜੇ ਗੁਰੂ ਖਾਲਸਾ ਜੀ, ਇਹ ਹਿੰਦੀ ਦਾ ਹੀ ਸ਼ਬਦ ਹੈ ਅਤੇ ਆਮ ਇਹ ਜਿਹੜੇ ਇੱਧਰ ਯੂਪੀ ਵੱਲਦੇ ਨੇ ਜਾਂ ਇੱਧਰਲੇ ਜਿਹੜੇ ਇਲਾਕੇ ਦੇ ਨੇ ਇਹ ਬੋਲਦੇ ਨੇ, ਤਾਂ ਉਹ ਠਾੜੋ ਕਹਿੰਦੇ ਨੇ। ਠਾੜ ਠਾੜੋ ਇਹ ਬ੍ਰਜ ਬੋਲੀ ਦਾ ਸ਼ਬਦ ਹੈ। ਠਾੜੋ ਮੈਂ ਨਹੀਂ ਖਲੋਤੇ, ਠਾੜੇ ਮੈਂ ਨਹੀਂ ਖਲੋਤੇ। ਸਾਹਿਬ ਜੀ ਕਹਿੰਦੇ ਬਹੁਤੇੜੇ ਜੰਗ ਦੇ ਮੈਦਾਨ 'ਚ ਖਲੋਤੇ ਸੀ ਨਾ, ਜਿਹੜੇ ਕਹਿੰਦੇ ਸੀ ਵੀ ਜੰਗ ਦੇ ਮੈਦਾਨ ਵਿੱਚੋਂ ਭੱਜ ਕੇ ਨਹੀਂ ਜਾਵਾਂਗੇ, ਅਸੀਂ ਜੰਗ ਦੇ ਮੈਦਾਨ ਵਿੱਚ ਅੜ ਕੇ ਰਵਾਂਗੇ, ਪੱਟ ਖੜਕਾਉਂਦੇ ਸੀ, ਉਹ ਬਹੁਤੇ ਜੰਗ ਦੇ ਮੈਦਾਨ ਤੋਂ ਭੱਜ ਗਏ ਇਹੋ ਜਿਹਾ ਜੰਗ ਵੇਖ ਕਰਕੇ। ਕਿਆਮਤ ਤਾਰੀਕੀ, ਹਾਂ ਕਿਆਮਤ, ਇੱਕ ਅੱਕੇ ਦੇ ਪੈਰ ਵਿੱਚ ਨੁਕਤਾ ਹੈ ਕਿਆਮਤ। ਕਿਆਮਤ ਦਾ ਅਰਥ ਹੁੰਦਾ ਇਹ ਪ੍ਰਲੈ, ਅਤੇ ਤਾਰੀਕੀ ਹਨੇਰਾ ਧੁੰਦ। ਸਾਹਿਬ ਜੀ ਕਹਿੰਦੇ ਪ੍ਰਲੈ ਵਾਂਗ ਚਾਰੇ ਪਾਸੇ ਹਨੇਰਾ ਹੋ ਗਿਆ। ਬਰਫ ਬਾਦਲ ਕਿਰਲੀਨੋ, ਹਾਂ ਬਾਦਲ ਦੱਦੇ ਨੂੰ ਸਿਹਾਰੀ ਨਹੀਂ ਚਾਹੀਦੀ, ਪਾਠ ਬੋਧ ਵਿੱਚ ਗਿਆਨੀ ਸਿੰਘਾਂ ਨੇ ਪੁਰਾਤਨ ਬੀੜਾਂ ਤੋਂ ਦੇਖ ਕੇ ਕੱਟੀ ਸੀ, ਅਤੇ ਕਹਿੰਦੇ ਨੇ ਬੱਦਲਾਂ ਤੋਂ ਇੱਦਾਂ ਬਰਫ ਜੰਗ ਦੇ ਮੈਦਾਨ ਵਿੱਚ ਝੜਦੀ ਪਈ ਹੈ, ਅਤੇ ਜਾਂ ਬੱਦਲਾਂ ਤੋਂ ਜੋ ਬਰਫ ਵਗ ਰਹੀ ਹੈ ਉਹਨੇ ਚਾਰਾ ਪਾਸਾ ਜੰਗ ਦੇ ਮੈਦਾਨ ਦਾ ਘੇਰ ਲੈਣਾ ਕੀਤਾ ਹੈ, ਚਾਰੇ ਪਾਸੇ ਕਿਆਮਤ ਵਰਗਾ ਹਨੇਰਾ ਹੋ ਗਿਆ ਹੈ। ਨਹੀਂ ਦੇਖ ਪਰੈ, ਮਹਾਰਾਜ ਸਾਹਿਬ ਜੀ ਕਹਿੰਦੇ ਕਿਧਰੇ ਵੀ ਕੁਝ ਦਿਖਾਈ ਨਹੀਂ ਪੈਂਦਾ, ਕੋਈ ਕਿਧਰੇ ਕੁਝ ਦੇਖ ਨਹੀਂ ਸਕਦਾ। ਆਪ ਗੈਰ ਕਾਹੂ ਚੀਨੋ, ਹਾਂ ਗੱਗੇ ਦੇ ਪੈਰ ਵਿੱਚ ਵੀ ਨੁਕਤਾ ਹੈ। ਗੈਰ ਗੈਰ ਮੈਨੇ ਬਗਾਨਾ, ਆਪਣਾ ਤੇ ਬਗਾਨਾ ਕੋਈ ਵੀ ਚੀਨੇ ਪਛਾਣਦਾ ਨਹੀਂ, ਚੀਨੋ ਮੈਨੇ ਪਛਾਣਦਾ ਨਹੀਂ ਹੈ। ਰੁਕ ਗਏ ਸ਼ਮਸ਼ੇਰ ਜਨਾ, ਸ਼ਮਸ਼ੇਰ ਅੱਡੋ ਅੱਡ ਨਹੀਂ, ਸ਼ਮਸ਼ੇਰ ਸ਼ਮਸ਼ੇਰ ਮੈਨੇ ਕਿਰਪਾਨ, ਜਨਾ ਮੈਨੇ ਮਾਰਨੋ, ਜਿਹੜੇ ਸੂਰਮੇ ਨੇ ਉਹ ਕਿਰਪਾਨ ਮਾਰਨੋ ਰੁਕ ਗਏ ਨੇ, ਉਹ ਕਿਰਪਾਨਾਂ ਨਹੀਂ ਹੁਣ ਚਲਾਉਂਦੇ, ਕਿਰਪਾਨਾਂ ਦੇ ਵਾਰ ਕਰਨੋ ਰੁਕ ਗਏ ਨੇ। ਦ੍ਰਿਸ਼ਟ ਵੀ ਰੁਕ ਗਈ, ਕਿਉਂ ਰੁਕੇ ਨੇ, ਕਿਉਂਕਿ ਦ੍ਰਿਸ਼ਟੀ ਵੀ ਰੁਕ ਗਈ ਹੈ, ਕਿਧਰੇ ਕੋਈ ਦਿਖਾਈ ਤੇ ਦਿੰਦਾ ਨਹੀਂ, ਤੇ ਐਵੇਂ ਥੋੜਾ ਹਨੇਰੇ 'ਚ ਕਿਰਪਾਨਾਂ ਚਲਾਈ ਜਾਣੀਆਂ ਸੀ ਸੂਰਮਿਆਂ ਨੇ, ਉਹ ਕਿਰਪਾਨਾਂ ਚਲਾਉਣੋਂ ਰੁਕ ਗਏ ਨੇ। ਜਿਹੜੇ ਮੂਰਖ ਹੁੰਦੇ ਨੇ ਉਹ ਐਵੇਂ ਦਿਖਾਈ ਨਹੀਂ ਦਿੰਦਾ, ਕਈ ਵਾਰ ਆਪਣਿਆਂ ਦੇ ਮਾਰ ਪੈਂਦੇ ਆ ਕਿਰਪਾਨਾਂ, ਪਰ ਸਿਆਣੇ ਜਿਹੜੇ ਨੇ ਅੱਗੇ ਦਿਖਾਈ ਨਹੀਂ ਦਿੰਦਾ ਤੇ ਵਾਰ ਕਰਨੋਂ ਰੁਕ ਗਏ ਨੇ। ਥੱਕ ਗਏ ਦੋ ਸੁਬਟ ਤਹਾਂ, ਹਾਂ ਦੋਨਾਂ ਹੀ ਪਾਸਿਆਂ ਤੋਂ ਸੂਰਮੇ ਥੱਕ ਗਏ ਨੇ, ਦਿਖਾਈ ਵੀ ਕੁਝ ਨਹੀਂ ਦਿੰਦਾ ਤੇ ਕਿਰਪਾਨਾਂ ਉਹਨਾਂ ਨੇ ਕੀ ਮਾਰਨੀਆਂ ਸੀ। ਔਰਖ ਵੀ ਥੱਕ ਗਈ, ਹਾਂ ਬਲ ਵੀ ਸੂਰਮਿਆਂ ਦਾ ਥੱਕ ਗਿਆ ਹੈ, ਸੂਰਮੇ ਜਿਹੜੇ ਨੇ ਉਹ ਬੜੇ ਥੱਕ ਗਏ ਨੇ ਜੰਗ ਕਰਕੇ, ਕਿਉਂ ਥੱਕੇ ਨੇ ਅੱਗੇ ਦੱਸਦੇ ਨੇ। ਤੀਨ ਮਾਹ ਤੀਨ ਰੋਜ਼, ਮਹਾਰਾਜ ਸਾਹਿਬ ਜੀ ਕਹਿੰਦੇ ਤਿੰਨ ਮਹੀਨੇ ਤੇ ਹੋ ਗਏ ਸੀ ਜੰਗ ਕਰਦਿਆਂ ਨੂੰ, ਥੱਕਣਾ ਤੇ ਆਪੇ ਸੀ। ਤੀਨ ਮਾਹ ਤੀਨ ਰੋਜ਼, ਜੋ ਪੈਰਾਂ ਦੀਆਂ ਬਿੰਦੀਆਂ ਨੇ ਇਹਨਾਂ ਨੂੰ ਅਦਾ ਕਰਨਾ ਹੈ, ਇਹਨਾਂ ਤੋਂ ਬਿਨਾਂ ਅਰਥ ਦਾ ਬੜਾ ਫਰਕ ਪੈਂਦਾ ਏ। ਅਲਮ ਮੈਨੇ ਦੁੱਖ ਹੁੰਦਾ ਏ, ਅਲਮ ਮੈਨੇ ਐੜੇ ਦੇ ਪੈਰ ਵਿੱਚ ਨੁਕਤਾ ਹੋਵੇ, ਉੱਚਾ ਝੰਡਾ ਹੁੰਦਾ ਹੈ, ਇਸ ਲਈ ਇਹ ਪੈਰ ਦੀਆਂ ਬਿੰਦੀਆਂ ਅਦਾ ਕਰਨੀਆਂ ਸਿੱਖੋ, ਨਹੀਂ ਆਉਂਦੀਆਂ ਤਾਂ ਇਹਨਾਂ ਨੂੰ ਅਦਾ ਜ਼ਰੂਰ ਕਰਨਾ ਹੈ। ਸੋ ਸਾਹਿਬ ਜੀ ਕਹਿੰਦੇ ਨੇ ਤਿੰਨ ਮਹੀਨੇ ਅਤੇ ਤਿੰਨ ਦਿਨ ਤਾਲੀ ਲੱਗ ਗਈ, ਤਾਲੀ ਮੈਨੇ ਟਕ ਟਕੀ ਲੱਗ ਗਈ ਹੈ, ਸੂਰਮੇ ਥੱਕ ਗਏ ਨੇ ਅਤੇ ਤਿੰਨ ਮਹੀਨੇ ਇਸ ਤਰੀਕੇ ਦੇ ਨਾਲ ਟਕ ਟਕੀ ਲੱਗ ਗਈ ਹੈ। ਹਰ ਹਰ ਲਰਜਿਸ਼ ਜਮੀਨ, ਹਾਂ ਲਰਜਿਸ਼ ਜੱਜੇ ਨੂੰ ਸਿਹਾਰੀ, ਜੱਜੇ ਨੂੰ ਸਿਹਾਰੀ, ਲਰਜਿਸ਼ ਮੈਨੇ ਕੰਬਣਾ। ਸਾਹਿਬ ਜੀ ਥਰ ਹਰ ਗੁਰੂ ਖਾਲਸਾ ਜੀ ਆਮ ਹਿੰਦੀ ਦਾ ਸ਼ਬਦ ਹੈ ਅਤੇ ਲਰਜਿਸ਼ ਇਹ ਫਾਰਸੀ ਦਾ ਹੈ, ਦੋਨਾਂ ਦਾ ਅਰਥ ਹੀ ਕੰਬਣਾ ਹੈ। ਜਮੀਨ ਸਾਹਿਬ ਜੀ ਕਹਿੰਦੇ ਕੰਬਣ ਲੱਗ ਪਈ ਹੈ। ਦਹਿਸ਼ਤ ਪਰਗੀ, ਦਹਿਸ਼ਤ ਹਾਏ ਨੂੰ ਸਿਹਾਰੀ ਤਾਂ ਹੈ ਨਹੀਂ, ਦਹਿਸ਼ਤ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਚਾਰੇ ਪਾਸੇ ਦਹਿਸ਼ਤ ਫੈਲ ਗਈ ਹੈ, ਡਰ ਫੈਲ ਗਿਆ ਹੈ।
ਰੂਹੀ ਸਿਫਲੀ, ਰੂਹੀ ਮੈਨੇ ਦੇਵਤੇ ਤੇ ਸਿਫਲੀ ਫੱਫੇ ਦੇ ਨੁਕਤਾ ਮੈਨੇ ਪੈਰ ਵਿੱਚ, ਸਿਫਲੀ ਮੈਨੇ ਦੈਤ। ਅਦੇਵ ਭੂਤ ਜਿਨ ਡੋਲੇ, ਅਦੇਵ ਮੈਨੇ ਦੈਂਤ ਤੇ ਭੂਤ ਜਿਹੜੇ ਸ਼ਿਵ ਜੀ ਦੇ ਚੇਲੇ ਨੇ ਜਿਨ ਆਦਿਕ, ਇਹ ਵੀ ਡੋਲਦੇ ਫਿਰਦੇ ਨੇ, ਇੱਕ ਦੂਜੇ ਚ ਵੱਜਦੇ ਫਿਰਦੇ ਨੇ। ਜ਼ਮੀਨ ਸ਼ੁਦੈ ਆਸਮਾਨ, ਹਾਂ ਸ਼ੁਦੈ ਓਲਾ ਬੋਲਣਾ ਹੈ, ਸ਼ੁਦੈ ਮੈਨੇ ਹੋ ਗਈ। ਸਾਹਿਬ ਜੀ ਕਹਿੰਦੇ ਨੇ ਜ਼ਮੀਨ ਅਸਮਾਨ ਵਾਂਗ ਹੋ ਗਈ। ਹਾਂਜੀ, ਆਸਮਾਨ ਜਮੀ ਝੋਲੇ, ਅਸਮਾਨ ਜ਼ਮੀਨ ਝੋਲੇ, ਜ਼ਮੀਨ ਮੰਮੇ ਨੂੰ ਬਿਹਾਰੀ ਨਾਲ ਨੁਕਤਾ ਏ, ਜ਼ਮੀਨ ਮੈਨੇ ਜ਼ਮੀਨ ਉੱਤੇ ਨੁਕਤਾ ਲੱਗਾ ਨਾ, ਬਿੰਦੀ ਲੱਗੀ ਹੈ, ਜ਼ਮੀਨ ਉਹ ਨੰਨਾ ਏ, ਜਿਹੜਾ ਨੰਨਾ ਏ ਫਾਰਸੀ ਵਾਲਾ, ਇਹ ਬਿੰਦੀ ਦਾ ਰੂਪ ਧਾਰ ਲੈਂਦਾ ਏ। ਜ਼ਮੀਨ ਐਂ ਲਮਕਾ ਕੇ ਬੋਲਣਾ, ਜ਼ਮੀਨ ਦਾ ਮੈਨਾ, ਆਸਮਾਨ ਜੋ ਮੰਮੇ ਕੰਨੇ ਦੇ ਉੱਤੇ ਬਿੰਦੀ ਹੈ ਉਹ ਵੀ ਨੰਨਾ ਏ। ਇਸ ਤਰੀਕੇ ਨਾਲ ਫਾਰਸੀ ਵਿੱਚ ਜਿਹੜੀ ਨੂਨ ਹੈ ਨਾ ਨੰਨਾ, ਇਹ ਬਿੰਦੀ ਦਾ ਰੂਪ ਧਾਰ ਲੈਂਦਾ ਹੈ। ਸੋ ਸੰਤ ਕਰਤਾਰ ਸਿੰਘ ਜੀ ਮੋਟਾ ਅੱਖਰ, ਜਿਹੜੇ ਬੜੇ ਵਿੱਦਿਆ ਦੇ ਧਨੀ ਮਹਾਂਪੁਰਖ ਸੀ, ਭਾਈ ਨੰਦ ਲਾਲ ਸਾਹਿਬ ਦੀ ਵਿੱਦਿਆ ਦਾਸ ਤੋਂ ਪਹਿਲੇ ਪੰਥ ਵਿੱਚ ਪੜ੍ਹਾਉਂਦੇ ਰਹੇ, ਉਹ ਆਸਮਾਂ ਇਸ ਤਰੀਕੇ ਨਾਲ ਬੋਲਦੇ ਹੁੰਦੇ ਸੀ, ਜ਼ਮੀਨ ਇੱਦਾਂ ਉਚਾਰਨ ਕਰਦੇ ਹੁੰਦੇ ਸੀ। ਝੋਲੇ ਮੈਨੇ ਕੰਬਣ ਨਾਲ, ਸਾਹਿਬ ਜੀ ਕਹਿੰਦੇ ਆ ਵੀ ਜ਼ਮੀਨ ਅਤੇ ਅਸਮਾਨ ਦੇ ਕੰਬਣ ਨਾਲ ਜ਼ਮੀਨ ਤਾਂ ਚਲੇ ਗਈ ਅਤੇ ਅਸਮਾਨ ਹੇਠਾਂ ਚਲਿਆ ਗਿਆ, ਜ਼ਮੀਨ ਅਸਮਾਨ ਇਸ ਤਰੀਕੇ ਨਾਲ ਹੋ ਗਈ, ਬਣ ਗਈ। ਕਈ ਵਾਰ ਮਹਾਰਾਜ ਸਾਹਿਬ ਜੀ ਕਲਗੀਧਰ ਜੀ ਕਹਿੰਦੇ ਇਹ ਨਾ ਜਾਣਿਓ ਵੀ ਧਰਤੀ ਤਾਂ ਕਿੱਦਾਂ ਹੋ ਗਈ ਅਤੇ ਅਸਮਾਨ ਕਿੱਦਾਂ ਹੇਠਾਂ ਆ ਗਿਆ। ਕਹਿੰਦੇ ਇੱਕ ਵਾਰ ਥੋੜ੍ਹਾ ਹੋਇਆ ਇੱਦਾਂ, ਕਲਗੀਧਰ ਜੀ ਕਹਿੰਦੇ ਕਈ ਵਾਰ ਏਦਾਂ ਹੋਇਆ ਏ। ਜ਼ੇਰ ਜ਼ਬਰ ਭਇਓ ਸੁਰਗ ਸਾਰਾ, ਹਾਂ ਜ਼ੇਰ ਜ਼ਬਰ, ਜ਼ਬਰ ਮੈਨੇ ਉੱਚਾ, ਜ਼ੇਰ ਹੇਠਾਂ, ਜ਼ੇਰ ਮੈਨੇ ਹੇਠਲਾ, ਜ਼ਬਰ ਮੈਨੇ ਉੱਚਾ, ਤਾਂ ਭਇਓ ਸੁਰਗ ਸਾਰਾ, ਕਈ ਵਾਰ ਸਵਰਗ ਠਾਂ ਆਏ ਨੇ ਅਤੇ ਮਾਤ ਲੋਕ ਤਾਂ ਗਿਆ। ਇਹ ਸਾਰਾ ਸਿਲਸਿਲਾ ਕਈ ਵਾਰ ਹੋਇਆ, ਧਰਤੀ 'ਤੇ ਆਕਾਸ਼ ਚੜਾਵੈ ਚੜ੍ਹੇ ਆਕਾਸ਼ ਗਰਾਵੈ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੈ। ਧਰਨੀ ਸ਼ੋ ਗਗਨ ਲਗੀ, ਸਾਹਿਬ ਜੀ ਕਹਿੰਦੇ ਨੇ ਜਿਹੜੀ ਧਰਨੀ ਹੈ ਨਾ ਉਹ ਸ਼ੋ ਕੇ ਗਗਨ ਅਸਮਾਨ ਨੂੰ ਲਗੀ, ਨਹੀਂ ਲੱਗੀ, ਲਗੀ ਮਾਲਵੇ ਦੀ ਬੋਲੀ ਹੈ, ਲਗੀ ਮੈਨੇ ਹੁੰਦਾ ਤੁਰਿਆ, ਲੱਗੀ ਇਹ ਮਾਝੇ ਦੀ ਬੋਲੀ ਹੈ, ਇਹਦਾ ਮੈਨਾ ਲੱਗਣਾ। ਇਸ ਵਾਸਤੇ ਥੋੜ੍ਹਾ ਜਿਹਾ ਵੀ ਪਾਠ ਪੋਲਾ ਭਾਰਾ ਕਰ ਦਈਏ ਤਾਂ ਬੜਾ ਫਰਕ ਪੈ ਜਾਂਦਾ ਹੈ। ਕਥਾ ਦੇ ਵਿੱਚ ਗੁਰੂ ਖਾਲਸਾ ਜੀ ਕਈ ਵਾਰ ਬਹੁਤਾ ਖਿਆਲ ਨਹੀਂ ਦਿੱਤਾ ਜਾਂਦਾ ਪਾਠਾਂ ਵੱਲ, ਇਹਦੇ ਪਾਠ ਬੋਧ ਵਿੱਚ ਪਾਠਾਂ ਦਾ ਨਿਰਣਾ ਹੁੰਦਾ ਹੈ ਉਚਾਰਨਾ ਦਾ। ਇਸ ਵਾਸਤੇ ਇਹ ਫਾਰਸੀ ਦੀ ਕਥਾ ਹੋਣੇ ਕਰਕੇ ਥੋੜ੍ਹਾ ਥੋੜ੍ਹਾ ਪਾਠਾਂ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਜਮੀ ਉਗਾ ਸਿਤਾਰਾ, ਜ਼ਮੀਨ ਉਗਾ, ਉੱਗਾ ਉਗਾ ਨਹੀਂ ਉੱਗਾ, ਜਿਵੇਂ ਜ਼ਮੀਨ ਦੇ ਉੱਪਰ ਸਿਤਾਰਾ ਉੱਗਿਆ ਹੋਵੇ। ਮਹਾਰਾਜ ਕਲਗੀਧਰ ਜੀ ਕਹਿੰਦੇ ਨੇ, ਕਹਿੰਦੇ ਨੇ ਧਰਤੀ ਦੀ ਆਕਾਸ਼ ਨਾਲ ਸ਼ੋ ਐਸੀ ਲੱਗੀ ਹੈ, ਧਰਤੀ ਐਸੀ ਅਸਮਾਨ ਦੇ ਨਾਲ ਸ਼ੋਈ ਹੈ, ਦੂਸਰੇ ਲੋਕਾਂ ਦੇ ਨਿਵਾਸੀ ਜਿਹੜੇ ਜੀਵ ਨੇ ਦੂਜੇ ਬ੍ਰਹਿਮੰਡਾਂ ਦੇ ਉਹ ਅਨੁਮਾਨ ਐਸਾ ਲਗਾਉਂਦੇ ਨੇ ਮਾਨੋ ਧਰਤੀ ਇੱਕ ਕਿਸਮ ਦਾ ਸਿਤਾਰਾ ਉੱਗਿਆ ਹੋਇਆ ਹੈ। ਵਾਹ ਵਾਹ ਕਲਗੀਧਰ ਜੀ ਕੈਸਾ ਅਲੰਕਾਰ ਬੰਨਦੇ ਪਏ ਨੇ। ਸਾਹਿਬ ਜੀ ਕਹਿੰਦੇ ਨੇ ਧਰਤੀ ਅਸਮਾਨ ਦੇ ਨਾਲ ਇੱਦਾਂ ਸ਼ੋ ਗਈ ਹੈ ਮਾਨੋ ਜਿਹੜੇ ਦੂਜੇ ਬ੍ਰਹਿਮੰਡਾਂ ਦੇ ਲੋਕ ਹੈ ਨਾ ਉਹ ਜਦੋਂ ਧਰਤੀ ਵੱਲ ਵੇਖਦੇ ਹੋਣਗੇ ਉਹ ਇੱਦਾਂ ਕਹਿੰਦੇ ਹੋਣਗੇ ਵੀ ਅਸਮਾਨ ਦੇ ਵਿੱਚ ਮਾਨੋ ਇਹ ਧਰਤੀ ਰੂਪ ਸਤਾਰਾ ਤਾਰਾ ਉੱਗਿਆ ਹੈ। ਲਟ ਪਟ ਪਏ ਦੇਵ ਦਨਜ, ਹਾਂ ਦੇਵਤੇ ਤੇ ਦਨਜ ਦੈਂਤ ਜਿਹੜੇ ਨੇ ਉਹ ਲਟ ਪਟ ਹੋ ਗਏ ਨੇ, ਗੁੱਥਮ ਗੁੱਥੀ ਹੋ ਗਏ ਨੇ। ਓਏ ਗਲ ਹਾਰਾ, ਸਾਹਿਬ ਜੀ ਕਹਿੰਦੇ ਜਿਸ ਤਰ੍ਹਾਂ ਗਲਾਂ ਵਿੱਚ ਹਾਰ ਪਰੋਏ ਹੁੰਦੇ ਹੈ ਨਾ ਇਸ ਤਰ੍ਹਾਂ ਇੱਕ ਦੂਜੇ ਦੇ ਗਲ ਵਿੱਚ ਬਾਹਾਂ ਪਾ ਲਈਆਂ ਨੇ। ਉਪਮਾ ਨਹਿ ਕਹਿਤ ਬਨੇ, ਹਾਂ ਉਪਮਾ ਕਹੀ ਨਹੀਂ ਜਾਂਦੀ। ਚਿਮਟੇ ਡਰ ਡਾਰਾ, ਹਾਂ ਡਰ ਲਾ ਕੇ, ਹੁਣ ਡਰ ਨਹੀਂ ਰਹਿ ਗਿਆ ਮੌਤ ਦਾ, ਡਰ ਲਾ ਕੇ ਇੱਕ ਦੂਜੇ ਨਾਲ ਚੰਬੜੇ ਨੇ।
ਕਹਿਤ ਸਭ ਜਿਨ ਪਰੀ। ਹਾਂ, ਸਾਰੀਆਂ ਅਪਛਰਾਂ ਤੇ ਜਿਨ ਕਹਿੰਦੇ ਨੇ। ਆਪਸ ਮਿਲ ਬਾਤੈ, ਬਾਤੈ ਆਪਸ ਵਿੱਚ ਮਿਲ ਕੇ ਗੱਲਾਂ ਕਰਦੇ ਨੇ। ਤੱਤੇ ਦੇ ਲਾਗੇ ਬਿੰਦੀ ਨਹੀਂ ਹੈ। ਐਸੋ ਜੰਗ ਭਇਓ ਨਹੀਂ। ਉਹ ਕਹਿੰਦੇ ਜੰਗ ਤੇ ਬੜੇ ਵੇਖੇ ਹੈ। ਅਪਛਰਾਂ ਕਹਿੰਦੀਆਂ ਨੇ ਬਰਿਆ ਬੜਿਆ ਨੂੰ ਹੈ, ਬੜਿਆ ਸੂਰਮਿਆਂ ਨੂੰ ਵਰ ਕੇ ਕਈ ਜੰਗਾਂ ਵਿੱਚੋਂ ਖੜਿਆ। ਜਿਨ ਕਹਿੰਦੇ ਕਈ ਜੰਗਾਂ ਵਿੱਚੋਂ ਸੂਰਮਿਆਂ ਦਾ ਲਹੂ ਪੀਤਾ, ਪਰ ਇਹੋ ਜਿਹਾ ਜੰਗ ਨਹੀਂ ਕਦੇ ਹੋਇਆ। ਦੇਖਤ ਯੁਗ ਸਤਹਿ, ਸਤਹਿ ਮੈਨੇ ਸੌ ਯੁਗ ਤੋਂ ਵੇਂਦੇ ਆਉਣੇ ਹੈ, ਇਹੋ ਜਿਹਾ ਜੰਗ ਨਹੀਂ ਕਦੇ ਹੋਇਆ। ਅਬ ਤਾਂ ਆਏ ਕਠਿਨ ਬਣੀ, ਹੁਣ ਤੇ ਕਠਿਨੀ ਬਣ ਗਈ ਹੈ। ਚੰਗਾ ਸੂਰਮੇ ਗੁੱਥਮ ਗੁੱਥੀ ਹੋਏ ਨੇ, ਮੁਸ਼ਕਿਲ ਪਈ ਭਾਰੀ, ਭਾਰੀ ਮੁਸ਼ਕਿਲ ਹੋਈ ਹੈ। ਹਾਲ ਹੂਲ ਰੌਰ ਪਰੀ, ਹਲਾ ਚਾਲ ਰੌਲਾ ਪੈ ਗਿਆ ਹੈ। ਟੂਟੀ ਅੰਧਿਆਰੀ, ਹਾਂ ਗੱਲਾਂ ਕਰਦੇ ਨੇ ਆਪਸ ਵਿੱਚ, ਜਿਵੇਂ ਹਨੇਰੀ ਹੀ ਟੁੱਟ ਪੈਂਦੀ ਹੈ ਨਾ, ਇਸ ਤਰੀਕੇ ਨਾਲ ਰੌਲਾ ਗੌਲਾ ਪਿਆ ਹੁਣ ਤੇ ਜਿਵੇਂ ਪਰਲਾ ਹੀ ਹੋਣ ਵਾਲੀ ਹੋਵੇ। ਮਾਲ ਕੌਸ ਦਾਦਰਾ ਦੇਵਨ ਕੀ ਦੇਖ ਦਸ਼ਾ, ਹਾਂ ਦੇਵਤਿਆਂ ਦੀ ਦਸ਼ਾ ਵੇਖ ਕਰਕੇ। ਸ਼੍ਰੀ ਵਿਸ਼ਨ ਕੋਪੇ, ਹਾਂ ਸ਼੍ਰੀ ਸ਼੍ਰੋਮਣੀ ਵਿਸ਼ਨੂੰ ਜੀ ਬੜੇ ਗੁੱਸੇ ਵਿੱਚ ਆਏ ਨੇ। ਗਿਰਤੇ ਚੱਕਰ ਚਲਾਏ, ਹਾਂ ਬੈਠੇ ਨੇ ਪਹਾੜ ਦੇ ਉੱਤੇ ਤੇ ਉੱਥੋਂ ਚੱਕਰ ਚਲਾ ਦਿੱਤਾ ਏ। ਕਾਟ ਤਿਮਰ ਛੋਪੇ, ਹਾਂ ਜੰਗ ਦੇ ਮੈਦਾਨ ਵਿੱਚ ਜਿਹੜਾ ਹਨੇਰਾ ਹੋਇਆ ਸੀ ਨਾ, ਉਹਨੂੰ ਛੋਪੇ ਮੈਨੇ ਛੇਤੀ ਨਾਲ, ਕਾਟ ਮੈਨੇ ਨਾਸ਼ ਕਰ ਦਿੱਤਾ, ਕੱਟ ਦਿੱਤਾ ਏ। ਜਗਮਗ ਸੁਦਰਸ਼ਨ, ਹਾਂ ਸਾਹਿਬ ਜੀ ਕਹਿੰਦੇ ਨੇ ਜਗਮਗ ਕਰਦਾ ਹੋਇਆ ਸੁਦਰਸ਼ਨ, ਸੱਸੇ ਔਂਕੜ ਦਾ ਦੱਦਾ ਰਾਰਾ ਸੱਸਾ ਨੰਨਾ, ਇਸ ਤਰ੍ਹਾਂ ਪਾਠ ਬਣਾਉਣਾ। ਜਗਮਗ ਕਰਦਾ ਹੋਇਆ ਸੁਦਰਸ਼ਨ ਚੱਕਰ ਆਇਆ ਹੈ। ਸੱਸ ਸੂਰ ਕੋਟ ਦਮਕੈ, ਹਾਂ ਸੱਸ ਚੰਦਰਮਾ ਤੇ ਸੂਰ ਸੂਰਜ ਕੋਟ ਕਰੋੜਾਂ ਹੀ ਚਮਕਦੇ ਪਏ ਹੋਣ, ਐਸਾ ਪ੍ਰਕਾਸ਼ ਹੈ ਸੁਦਰਸ਼ਨ ਚੱਕਰ ਦਾ। ਕਾਟਿਓ ਸਭੀ ਤਿਮਰ ਅੰਦ, ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਅੰਨਿਆ ਕਰਨ ਵਾਲਾ ਸਾਰਾ ਹਨੇਰਾ ਜੋ ਜੰਗ ਦੇ ਮੈਦਾਨ ਵਿੱਚ ਛਾਇਆ ਹੋਇਆ ਸੀ, ਉਹ ਚੱਕਰ ਨੇ ਕੱਟ ਦਿੱਤਾ ਏ। ਦਾਮਨ ਸਮ ਝਮਕੈ, ਹਾਂ ਦਾਮਨ ਬਿਜਲੀ ਦੇ ਸਮ ਵਾਂਗ ਝਮਕਾ ਚਮਕਦਾ ਪਿਆ ਏ ਚੱਕਰ। ਛੂਟ ਗਈ ਤਾਲੀ, ਹਾਂ ਜਿਹੜੀ ਟਕ ਟਕੀ ਲੱਗੀ ਸੀ ਨਾ, ਤਿੰਨ ਮਹੀਨੇ ਤਿੰਨ ਰੋਜ਼ ਦਿਨਾਂ ਦੀ, ਉਹ ਸਾਰੀ ਛੁੱਟ ਗਈ। ਬਲ ਗਇਓ ਵੀਰ ਤਨਮੈ, ਹਾਂ ਸੂਰਮਿਆਂ ਦੇ ਸਰੀਰ ਦੇ ਵਿੱਚ ਫਿਰ ਬਲ ਪੈ ਗਿਆ, ਜਿਹੜੀ ਥਕਾਵਟ ਸੀ ਉਹ ਲੈ ਗਈ। ਲੌਟ ਚੱਕਰ ਰੋਸ਼ਨ ਕਰ, ਹਾਂ ਜੰਗ ਦੇ ਮੈਦਾਨ ਵਿੱਚ ਰੋਸ਼ਨੀ ਕਰਕੇ ਜਿਹੜਾ ਚੱਕਰ ਸੀ ਉਹ ਲੌਟ ਗਿਆ ਏ, ਵਾਪਸ ਮੁੜ ਗਿਆ ਹੈ। ਪਲਟ ਗਇਓ ਘਨ ਮੈਂ, ਹਾਂ ਘਨ ਬੱਦਲਾਂ ਦੇ ਵਿੱਚ ਪਲਟ ਗਿਆ ਹੈ, ਵਾਪਸ ਮੁੜ ਗਿਆ। ਕਲਗੀਧਰ ਜੀ ਕਹਿੰਦੇ, ਬੋਲੇ ਸ਼੍ਰੀ ਵਿਸ਼ਨ ਦੇਵ, ਫਿਰ ਸ਼੍ਰੀ ਵਿਸ਼ਨੂੰ ਜੀ ਬੋਲੇ ਹਨ, ਨਾਰਦ ਸਨ ਬਾਣੀ, ਸਨ ਕਹੀਏ ਨਾਲ, ਨਾਰਦ ਦੇ ਨਾਲ ਬਾਣੀ ਬਚਨ ਬੋਲੇ ਹਨ। ਗ੍ਰਹਿਣ ਚਾਲ ਹੋਣ ਚਹੈ, ਕਹਿੰਦੇ ਮੈਂ ਜੋਤਿਸ਼ ਦਾ ਹਿਸਾਬ ਕਿਤਾਬ ਲਾ ਕੇ ਵੇਖਿਆ ਏ, ਜੋ ਨੌ ਗ੍ਰਹਿਆਂ ਦੀ ਚਾਲ ਹੈ ਨਾ, ਰਾਹੂ ਕੇਤੂ ਆਦਿਕ ਇਹ ਸਾਰੇ ਚਾਹੁੰਦੇ ਪਏ ਨੇ। ਸੁਰਪਤ ਕੀ ਹਾਨੀ, ਇੰਦਰ ਦੀ ਹਾਨੀ ਚਾਹੁੰਦੇ ਪਏ ਨੇ, ਜਿਹੜੇ ਗ੍ਰਹਿ ਨੇ ਪੁੱਠੇ ਪੈ ਗਏ ਨੇ ਇੰਦਰ ਦੇ ਉੱਪਰੇ, ਮੈਂ ਦੇਖਿਆ ਹੈ। ਜਾਤੇ ਤੁਮ ਜਾਹੋ ਸਵਰਗ, ਹਾਂ ਇਸ ਵਾਸਤੇ ਤੂੰ ਸਵਰਗਾਂ ਨੂੰ ਜਾਣਾ ਕਰ। ਸਖਾ ਪ੍ਰਾਨ ਪਿਆਰੇ, ਹੇ ਮਿੱਤਰ ਮੇਰੇ ਪ੍ਰਾਣਾਂ ਤੋਂ ਪਿਆਰੇ ਹੀ ਨਾਰਦ, ਸਚੀ ਆਦ ਦੇਵ ਬਦਨ, ਹਾਂ ਸਚੀ ਆਦਿਕ ਜੋ ਦੇਵਤਿਆਂ ਦੀਆਂ ਘਰ ਵਾਲੀਆਂ ਨੇ ਅਪਛਰਾਂ ਨੇ। ਰੱਖੋ ਸ਼ੀਰ ਬਾਰੇ, ਜਾਂ ਛੇਤੀ ਦੇ ਨਾਲ ਉਹਨਾਂ ਨੂੰ ਕਸ਼ੀਰ ਸਮੁੰਦਰ ਵਿੱਚ ਲੈ ਚੱਲ। ਸ਼ੀਰ ਬਾਰੇ ਮੈਨੇ ਕਸ਼ੀਰ ਸਮੁੰਦਰ ਵਿੱਚ ਲੈ ਚੱਲ, ਤੇ ਕਸ਼ੀਰ ਸਮੁੰਦਰ ਦੇ ਪਾਣੀ ਵਿੱਚ ਉਹਨਾਂ ਨੂੰ ਰੱਖਣਾ ਕਰ। ਕਾਮ ਧੇਨ ਪਾਰ ਜਾਤ ਆਦ, ਹਾਂ ਕਾਮ ਧੇਨ ਜੋ ਇੱਛਾ ਪੂਰਨ ਵਾਲੀ ਗਊ ਹੈ, ਤੇ ਪਾਰ ਜਾਤ ਜੋ ਕਲਪ ਬ੍ਰਿਸ਼ ਹੈ ਕਾਮਨਾ ਨੂੰ ਪੂਰਿਆਂ ਕਰਨ ਵਾਲਾ, ਹੋਰ ਜਿੰਨੇ ਵੀ ਸਭ ਪਦਾਰਥ, ਜਿੰਨੇ ਵੀ ਪਦਾਰਥ ਨੇ ਸਵਰਗਪੁਰੀ ਦੇ, ਲੈ ਕੇ ਨਿਜ ਸੰਗ ਸਭੀ, ਹਾਂ ਉਹਨਾਂ ਸਾਰਿਆਂ ਨੂੰ ਤੂੰ ਨਿਆਲ ਲੈ ਕਰਕੇ, ਬੈਠੋ ਨਿਦ ਬਾਰਦ, ਬੈਠੋ ਪ੍ਰਵੇਸ਼ ਹੋ ਨਿਦ ਬਾਰਦ ਕਹੀਏ ਸਮੁੰਦਰ ਦੇ ਵਿੱਚ। ਬਾਰਦ ਮੈਨੇ ਪਾਣੀ ਦੇ ਨਿਦ ਖਜ਼ਾਨੇ, ਪਾਣੀ ਦਾ ਖਜ਼ਾਨਾ ਸਮੁੰਦਰ, ਕਸ਼ੀਰ ਸਮੁੰਦਰ ਦੇ ਵਿੱਚ ਲੈ ਜਾਣਾ ਕਰ। ਦੈ ਦੈ ਸਭ ਠੌਰ ਸਵਰਗ, ਹਾਂ ਜੋ ਸਵਰਗ ਹੈ ਉਹਨੂੰ ਖਾਲੀ ਕਰ ਦੇ, ਤੇ ਸਵਰਗ ਦੀਆਂ ਜਿੰਨੀਆਂ ਵੀ ਥਾਵਾਂ ਨੇ
ਉਹਨਾਂ ਸਾਰਿਆਂ ਨੂੰ ਦੇ ਦੇ ਕਰਕੇ ਦੇਵ ਲੋਕ ਜਿੱਤੇ। ਹਾਂ, ਦੇਵ ਲੋਕ ਸਵਰਗ ਦੇ ਜਿੰਨੇ ਵੀ ਥਾਂ ਨੇ ਤੇ ਉਹਨਾਂ ਸਾਰਿਆਂ ਦੇ ਅੱਗੇ ਦਰਵਾਜਿਆਂ ਦੇ ਅੱਗੇ ਦੇ ਦੇ ਕੇ ਕੀ ਦੇ ਕੇ ਅੱਗੇ ਦੱਸਦੇ ਨੇ ਬੱਜਰ ਕੇ ਕਿਵਾਰ ਕੁਲਫ। ਹਾਂ, ਬੱਜਰ ਦੇ ਦਰਵਾਜੇ ਜਿੰਨੇ ਵੀ ਸਵਰਗਪੁਰੀ ਦੇ ਗੁਪਤ ਥਾਂ ਨੇ ਜਾਂ ਪ੍ਰਗਟ ਥਾਂ ਨੇ ਉਹਨਾਂ ਸਾਰੀਆਂ ਥਾਵਾਂ ਦੇ ਦਰਵਾਜਿਆਂ ਅੱਗੇ ਪੱਥਰ ਦੇ ਕਵਾਰ ਕੀਏ ਦਰਵਾਜੇ ਦੇ ਕੇ ਉਹਨਾਂ ਅੱਗੇ ਕੁਲਫ ਮੈਨੇ ਜਿੰਦਰੇ ਲਾ ਦੇਣਾ ਕਰ ਮੰਦਰ ਸਾਹਿਬ ਤੇਤੇ। ਹਾਂ, ਜਿੰਨੇ ਵੀ ਘਰ ਨੇ ਤੇ ਤੇਤੇ ਓਨੇ ਹੀ ਦਰਵਾਜੇ ਤੇ ਓਨੇ ਹੀ ਜਿੰਦੇ ਲਾ ਦੇਣਾ ਕਰ। ਲੈ ਹੈ ਛੀਨ ਅਸੁਰ, ਲੈ ਹੈ ਇਕੱਠਾ ਹੀ, ਲੈ ਹੈ ਮੈਨੇ ਲੈਣਗੇ, ਛੀਨ ਮੈਨੇ ਖੋ, ਅਸੁਰ ਮੈਨੇ ਦੈਂਤ, ਦੈਂਤ ਖੋ ਲੈਣਗੇ ਨਹੀਂ ਤੇ ਦੇਵਤਿਆਂ ਦੇ ਪਾਸੋਂ। ਅਮਰਾਵਤ ਪੁਰ ਨਗਰੀ, ਹਾਂ ਅਮਰਾਵਤੀ ਜੋ ਦੇਵਤਿਆਂ ਦੀ ਪੁਰੀ ਹੈ, ਦੇਵਤਿਆਂ ਦੀ ਨਗਰੀ ਹੈ, ਪੁਰ ਰਾਰੇ ਨੂੰ ਸਿਹਾਰੀ। ਰਾਜ ਸਾਜ ਦੇਵ ਪਾਲ, ਜਿੰਨਾ ਵੀ ਇੰਦਰ ਦਾ ਰਾਜ ਸਾਜ ਹੈ, ਦੇਵਨ ਸਮੱਗਰੀ ਜਿੰਨੇ ਵੀ ਦੇਵਤਿਆਂ ਦੀ ਸਮੱਗਰੀ ਸਾਰੀ ਇਕੱਠੀ ਕਰਕੇ ਸਮੁੰਦਰ ਵਿੱਚ ਛੁਪਾ ਦੇ ਤੇ ਦੇਵਤਿਆਂ ਦੇ ਘਰਾਂ ਬੂਹਿਆਂ ਦਰਵਾਜਿਆਂ ਅੱਗੇ ਤੂੰ ਫਿਰ ਪੱਥਰ ਦੇ ਦਰਵਾਜੇ ਲਗਾ ਕੇ ਤੇ ਜਿੰਦੇ ਲਗਾ ਦੇਣਾ ਕਰ। ਬਿਸ਼ਨ ਪਾਦ ਮਾਲ ਕੌਸ ਦਾਦਰਾ ਮਾਨ ਬਚਨ ਰਾਜ ਰਿਖ। ਹਾਂ, ਰਿਖੀਆਂ ਦਾ ਰਾਜਾ ਕੌਣ ਹੈ? ਨਾਰਦ। ਨਾਰਦ ਨੇ ਬਚਨ ਮੰਨਿਆ ਤੇ ਭਗਵਾਨ ਵਿਸ਼ਨੂੰ ਦਾ ਬਚਨ ਮੰਨ ਕੇ ਬੈਕੁੰਠ ਗਏ ਚੁਪਕੇ। ਹਾਂ, ਚੁਪਕੇ ਮੈਨੇ ਛੇਤੀ ਨਾਲ ਜਾਂ ਚੁੱਪ ਕਰਕੇ, ਕਿਸੇ ਨਾਲ ਉਹਨੇ ਗੱਲ ਨਹੀਂ ਕੀਤੀ ਤੇ ਛੇਤੀ ਦੇ ਨਾਲ ਚੁੱਪ ਕਰਕੇ ਤੇ ਉਹ ਤੁਰ ਪਿਆ ਹੈ। ਲੀਨਿਓ ਕਰ ਸੰਗ ਸਭੀ। ਹਾਂ, ਸਾਰਾ ਜੋ ਸਾਜੋ ਸਮਾਨ ਹੈ ਉਹ ਆਪਣੇ ਨਾਲ ਲੈ ਲਿਆ ਹੈ, ਦੇਵ ਇਸਤਰੀਆਂ ਦੀਆਂ ਸਾਰੀਆਂ ਵਸਤੂਆਂ ਨਾਲ ਲੈ ਲਈਆਂ ਨੇ। ਵਸਤ ਬਦਨ ਸੁਰ ਕੇ। ਹਾਂ, ਬਦਨ ਸੁਰ ਇਕੱਠਾ ਹੀ, ਦੇਵਤਿਆਂ ਦੀਆਂ ਘਰ ਵਾਲੀਆਂ ਦੀਆਂ ਜਿੰਨੀਆਂ ਵਸਤੂਆਂ ਨੇ ਸਾਰਾ ਕੁਝ ਆਪਣੇ ਨਾਲ ਲਿਆ ਹੈ। ਦੈ ਦੈ ਸਭ ਜਾਏ ਜਗ ਹੈ। ਹਾਂ, ਸਾਰੀਆਂ ਜਗ੍ਹਾ ਤੇ ਗਿਆ ਹੈ ਤੇ ਸਾਰੀਆਂ ਜਗ੍ਹਾ ਦੇ ਉੱਪਰ ਜਾ ਕੇ ਦੇ ਕੀਤੇ ਹਨ। ਬੱਜਰ ਰੇਖ ਤਾਲਾ। ਹਾਂ, ਬੱਜਰ ਕਹਿੰਦੇ ਲੋਹੇ, ਰੇਖ ਕਹਿੰਦੇ ਤਾਰਾਂ। ਜਾ ਕੇ ਨਾ ਜਿੰਨੀਆਂ ਜਗ੍ਹਾ ਸੀ, ਜਿੰਨੇ ਦੇਵਤਿਆਂ ਦੇ ਘਰ ਸੀ ਤੇ ਉਹਨਾਂ ਸਾਰਿਆਂ ਦੇ ਅੱਗੇ ਪੱਥਰ ਦੇ ਦਰਵਾਜੇ ਦੇ ਕੇ ਤੇ ਬੱਜਰ ਦਾ ਅਰਥ ਲੋਹਾ ਵੀ ਹੁੰਦਾ ਹੈ ਤੇ ਲੋਹੇ ਦੀਆਂ ਤਾਰਾਂ ਦੇ ਤਾਲੇ ਲਾ ਦੇਣਾ ਕੀਤੇ ਹੈ। ਬੱਜਰ ਦਾ ਅਰਥ ਗੁਰੂ ਖਾਲਸਾ ਜੀ ਪੱਥਰ ਵੀ ਹੁੰਦਾ ਜੀ ਤੇ ਬੱਜਰ ਦਾ ਅਰਥ ਲੋਹਾ ਵੀ ਹੁੰਦਾ ਜੀ। ਅੱਗੇ ਜਦੋਂ ਦੂਜਾ ਭਾਗ ਸ਼ੁਰੂ ਹੋਏਗਾ ਤੇ ਉਹਦੇ ਵਿੱਚ ਕਾਲਪੁਰਖ ਜੀ ਕਹਿਣਗੇ ਵੀ ਮੈਂ ਸਰਬਲੋਹ ਦਾ ਅਵਤਾਰ ਧਾਰਾਂਗਾ ਤੇ ਬੱਜਰ ਦਾ ਮੇਰਾ ਸਰੀਰ ਹੋਵੇਗਾ। ਉੱਥੇ ਬੱਜਰ ਦਾ ਅਰਥ ਕਈਆਂ ਨੇ ਪੱਥਰ ਮੰਨਿਆ ਹੈ, ਪਰ ਦੇਖੋ ਬੱਜਰ ਦਾ ਅਰਥ ਲੋਹਾ ਵੀ ਹੈ ਤੇ ਕਲਗੀਧਰ ਨੇ ਲਿਖਿਆ ਹੈ। ਜੇ ਹੁਣ ਇੱਥੇ ਬੱਜਰ ਦਾ ਅਰਥ ਪੱਥਰ ਮੰਨੋਗੇ ਤੇ ਪੱਥਰ ਦੀਆਂ ਤਾਰਾਂ ਕਿਹੜੀਆਂ ਹੁੰਦੀਆਂ ਨੇ? ਅੱਗੇ ਰੇਖ ਮੈਨੇ ਤਾਰਾਂ ਹੈ, ਤਾਰਾਂ ਤੇ ਲੋਹੇ ਦੀਆਂ ਹੀ ਹੁੰਦੀਆਂ ਨੇ ਨਾ। ਇਸ ਵਾਸਤੇ ਇੱਥੇ ਬੱਜਰ ਦਾ ਅਰਥ ਲੋਹਾ ਮੰਨ ਕੇ ਤੇ ਰੇਖ ਦਾ ਅਰਥ ਤਾਰਾਂ, ਇਹੋ ਜਿਹੇ ਤਾਲੇ ਲਾ ਜਿਹਨਾਂ ਤਾਲਿਆਂ ਦੇ ਵਿੱਚ ਲੋਹੇ ਦੀਆਂ ਤਾਰਾਂ ਬੱਧੀਆਂ ਹੋਣ, ਐ ਪੱਕੇ ਉੱਥੇ ਲਾ ਦੇ, ਪੱਕੇ ਫਿੱਟ ਕਰ ਦੇ, ਇੱਦਾਂ ਕਹਿਣਾ ਕੀਤਾ ਨਾਰਦ ਨੂੰ। ਤੇ ਨਾਰਦ ਨੇ ਸਾਰੀਆਂ ਜਿੰਨੀਆਂ ਜਗ੍ਹਾ ਸੀ ਉੱਥੇ ਜਾ ਕੇ ਸਾਰਿਆਂ ਦੇ ਅੱਗੇ ਦਰਵਾਜੇ ਦੇ ਕੇ ਪੱਥਰ ਦੇ, ਲੋਹੇ ਦੇ ਤੇ ਲੋਹੇ ਦੀਆਂ ਤਾਰਾਂ ਦੇ ਤਾਲੇ ਮਾਰ ਦੇਣਾ ਕੀਤੇ। ਬੈਠੇ ਰਿਖ ਸ਼ੀਰ ਸਿੱਧ। ਹਾਂ, ਸ਼ੀਰ ਸਿੱਧ ਕਸ਼ੀਰ ਸਮੁੰਦਰ ਦੇ ਵਿੱਚ ਰਿਸ਼ੀ ਫਿਰ ਬੈਠੇ ਪ੍ਰਵੇਸ਼ ਹੋ ਗਏ। ਚੋਕ ਚਿੱਤ ਉਤਾਲਾ। ਹਾਂ, ਚਿੱਤ ਵਿੱਚ ਛੇਤੀ ਚੁਬੀ ਭਾਵ ਛੇਤੀ ਨਾਲ ਸਮੁੰਦਰ ਵਿੱਚ ਪ੍ਰਵੇਸ਼ ਕਰ ਗਏ। ਉਤਾਲਾ ਮੈਨੇ ਹੁੰਦਾ ਛੇਤੀ, ਚੋਕ ਦਾ ਅਰਥ ਹੁੰਦਾ ਹੈ ਚੁਬੀ ਤੇ ਚੁਬੀ ਚੇਤ ਉਤਾਲਾ, ਚੋਕ ਚਿੱਤ ਉਤਾਲਾ ਤੇ ਚਿੱਤ ਵਿੱਚ ਛੇਤੀ ਹੀ ਚੁਬੀ ਭਾਵ ਛੇਤੀ ਨਾਲ ਹੀ ਸਮੁੰਦਰ ਦੇ ਵਿੱਚ ਪ੍ਰਵੇਸ਼ ਕਰ ਗਏ। ਚੋਕ ਚਿੱਤ ਉਤਾਲਾ ਤੇ ਚਿੱਤ ਮੈਨੇ ਹਿਰਦੇ ਦੇ ਵਿੱਚ ਜਿਹੜੀ ਗੱਲ ਹੈ ਨਾ ਭਗਵਾਨ ਵਿਸ਼ਨੂੰ ਦੀ ਉਹਨੂੰ ਧਾਰ ਕਰਕੇ ਤੇ ਉਤਾਲਾ ਕਹੀਏ ਛੇਤੀ ਨਾਲ ਹੀ ਚੋਕ ਮੈਨੇ ਚੁਬੀ ਮਾਰ ਦਿੱਤੀ ਸਮੁੰਦਰ ਵਿੱਚ, ਐ ਸਿਧਾਰਥ ਸਮਝ ਲਿਓ। ਉੱਤੇ ਸਭ ਕਥਾ ਕਹੀ। ਹਾਂ, ਉੱਧਰ ਜਿਹੜੀ ਸਾਰੀ ਕਥਾ ਹੈ ਜੋ ਕਹੀ ਸੀ ਉਹ ਕਰ ਦੇਣਾ ਕੀਤੀ ਹੈ, ਜਾਂ
ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਸ ਪਾਸੇ ਦੀ ਸਾਰੀ ਕਥਾ। ਹਾਂਜੀ, ਆਗਿਆ ਜਗ ਪੁਰਖਾ, ਜਿਵੇਂ ਵਿਸ਼ਨੂੰ ਜੀ ਨੇ ਆਗਿਆ ਦਿੱਤੀ ਹੈ ਉਹ ਪਾਸੇ ਦੀ ਸਾਰੀ ਕਥਾ ਮਹਾਰਾਜ ਉਚਾਰਦੇ ਪਏ ਨੇ। ਕਿਨੋ ਜਿਮ ਰਾਜ ਰਿਖੀ, ਸਾਹਿਬ ਜੀ ਕਹਿੰਦੇ ਨੇ ਉਧਰ ਦੀ ਐਸੀ ਕਥਾ ਹੋਈ ਜਿਹੜੀ ਤੁਹਾਨੂੰ ਕਹੀ ਹੈ, ਜਿਵੇਂ ਜਗ ਪੁਰਖਾ ਵਿਸ਼ਨੂੰ ਨੇ ਆਗਿਆ ਦਿੱਤੀ ਤੇ ਫਿਰ ਜਿਵੇਂ ਰਾਜ ਰਿਖੀ ਨਾਰਦ ਨੇ ਜਾ ਕਰਕੇ ਭਗਵਾਨ ਦੀ ਆਗਿਆ ਮੰਨ ਕੇ ਜਿਵੇਂ ਸਾਰਾ ਕੰਮ ਕੀਤਾ ਹੈ। ਦੇਵ ਕੁਲ ਕੁਰਕਾ, ਕੁਰਕਾ ਮੈਨੇ ਕਬਜ਼ਾ ਦੇਵਤਿਆਂ ਦੀ ਕੁਲ ਤੇ ਦੇਵਤਿਆਂ ਦੀ ਪੁਰੀ ਤੇ ਜਿਵੇਂ ਕਬਜ਼ਾ ਕੀਤਾ, ਉਹ ਕਥਾ ਤੁਹਾਨੂੰ ਮੈਂ ਸਾਰੀ ਕਹਿ ਦਿੱਤੀ ਹੈ ਗੁਰੂ ਖਾਲਸਾ ਜੀ। ਉਹ ਤਾਂ ਸਭ ਕਥਾ ਕਹੀ, ਕਹਿੰਦੇ ਨੇ ਵੀ ਉਹ ਕਥਾ ਮੈਂ ਤੁਹਾਨੂੰ ਕਹਿ ਦਿੱਤੀ ਹੈ ਸਾਰੀ। ਹੁਣ ਗੁਰੂ ਖਾਲਸਾ ਜੀ ਇੱਧਰ ਦੀ ਕਥਾ ਕਹਿਣਾ ਹਾਂ। ਸੁਣੋ ਸੰਤ ਪਿਆਰੇ, ਹੇ ਸੰਤੋ ਸੁਣਨਾ ਕਰੋ ਪਿਆਰਿਓ। ਦੇਵਨ ਕੀ ਹਾਰ, ਜਿਵੇਂ ਦੇਵਤਿਆਂ ਦੀ ਹਾਰ ਹੋਈ। ਜੀਤ ਦਾਨਵ ਕੁਲ ਸਾਰੇ, ਜਿਵੇਂ ਦੈਂਤਾਂ ਦੀ ਸਾਰੀ ਕੁਲ ਨੇ ਜਿੱਤ ਪ੍ਰਾਪਤ ਕੀਤੀ। ਜੁਟੇ ਦੋ ਦਲ ਜੰਗਾ, ਜੰਗ ਦੇ ਮੈਦਾਨ ਵਿੱਚ ਦੋਨੋਂ ਦਲ ਜਿਵੇਂ ਜੁਟੇ। ਤੰਗ ਭਏ ਸੂਰਾ, ਜਿਵੇਂ ਸੂਰਮੇ ਜੰਗ ਦੇ ਮੈਦਾਨ ਵਿੱਚ ਤੰਗ ਹੋਏ। ਨੱਚਿਓ ਕਲ ਰੁਦਰ, ਹਾਂ ਸਾਹਿਬ ਜੀ ਕਹਿੰਦੇ ਨੇ ਜਿਵੇਂ ਸ਼ਿਵ ਜੀ ਤੇ ਨਾਰਦ ਦੀ ਘਰ ਵਾਲੀ ਕਲਾ ਜੰਗ ਦੇ ਮੈਦਾਨ ਵਿੱਚ ਨੱਚੀ। ਭੂਤ ਸੂਰਾ ਅਰ ਕੂਰਾ, ਹਾਂ ਭੂਤ ਨੇ ਤੇ ਸੂਰਮੇ ਤੇ ਕਾਇਰ ਜਿਵੇਂ ਜੰਗ ਦੇ ਮੈਦਾਨ ਵਿੱਚ ਭਿੜੇ ਨੇ, ਭੂਤ ਰੁਦਰ ਕਲ ਜਿਵੇਂ ਜੰਗ ਦੇ ਮੈਦਾਨ ਵਿੱਚ ਨੱਚੇ ਨੇ। ਤੇ ਗੁਰੂ ਖਾਲਸਾ ਜੀ ਅਰਥ ਨਾਲ ਭੂਤ ਦੇ ਵਿਸ਼ਰਾਮ ਲੱਗੇਗਾ। ਮੰਡਿਓ ਜੁੱਧ ਜੰਗ ਜਬਰ, ਜਬਰ ਮੈਨੇ ਭਾਰੀ ਜੰਗ ਦੋਨਾਂ ਹੀ ਸੂਰਮਿਆਂ ਨੇ ਜਿਵੇਂ ਸ਼ਿੰਗਾਰਿਆ ਹੈ। ਕਿਆਮਤ ਪਈ ਪੈਦਾ, ਹਾਂ ਜਿਵੇਂ ਕਿਆਮਤ ਪਰਲੈ ਪ੍ਰਗਟ ਹੋਈ ਹੈ। ਮਾਤੇ ਪਟ ਜੰਗ ਅਮਲ, ਹਾਂ ਜੰਗ ਦੇ ਅਮਲ ਵਿੱਚ ਜਿਵੇਂ ਸੂਰਮੇ ਮਸਤ ਹੋਏ। ਹੋ ਗਏ ਸਭ ਸੈਦਾ, ਜੰਗ ਦੇ ਮੈਦਾਨ ਦੇ ਅਮਲ ਦੇ ਵਿੱਚ ਮਸਤ ਹੋਏ ਜਿਵੇਂ ਸੂਰਮੇ ਸ਼ੈਦਾ ਮੈਨੇ ਸ਼ਿਦਾਈ ਹੋ ਗਏ। ਦੋਨਾਂ ਹੀ ਪਾਸਿਆਂ ਦੇ ਸੂਰਮੇ ਸ਼ੈਦਾ ਦਾ ਅਰਥ ਆਸ਼ਿਕ ਵੀ ਹੁੰਦਾ ਹੈ ਤੇ ਸ਼ੈਦਾ ਦਾ ਅਰਥ ਗੁਰੂ ਖਾਲਸਾ ਜੀ ਸ਼ਿਦਾਈ ਵੀ ਹੁੰਦਾ ਹੈ। ਜਿਵੇਂ ਗੁਰੂ ਖਾਲਸਾ ਜੀ ਕਿਸੇ ਕਵੀ ਨੇ ਲਿਖਿਆ ਹੈ, ਸੈਦ ਖਾਂ ਜਿਸ ਪਰ ਸੈਦਾ ਥਾ, ਜਿਸ ਨੰਦ ਲਾਲ ਨੇ ਦੇਖਾ ਉਸ ਦੀਦਾਰ ਕੇ ਸਦਕੇ। ਇੱਕ ਸੈਦ ਖਾਂ ਹੋਇਆ ਏ, ਇਹ ਗੁਰੂ ਖਾਲਸਾ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉੱਤੇ ਚੜ੍ਹ ਕੇ ਆਇਆ। ਇਹਨੇ ਮਨ ਵਿੱਚ ਇਹ ਗੱਲ ਧਾਰੀ ਕਿ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੇਰੇ ਨਾਲ ਲੜਨ ਤੇ ਫਿਰ ਤੇ ਮੈਂ ਜੰਗ ਕਰਾਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮੇਰੇ ਤੁਲ ਦਾ ਸੂਰਮਾ ਏ, ਤੇ ਜੇ ਕੋਈ ਮਾੜਾ ਮੋਟਾ ਸੂਰਮਾ ਤੇ ਫਿਰ ਗੱਲ ਠੀਕ ਨਹੀਂ। ਜੇ ਗੁਰੂ ਗੋਬਿੰਦ ਸਿੰਘ ਪੂਰਾ ਸਤਿਗੁਰੂ ਤੇ ਮੇਰੇ ਨਾਲ ਆਪ ਲੜੇ। ਜਦੋਂ ਇਹ ਸੈਦ ਖਾਂ ਆਇਆ ਤੇ ਮਹਾਰਾਜ ਫਿਰ ਆਪ ਜੰਗ ਨੂੰ ਚੜੇ। ਜਦੋਂ ਗੁਰੂ ਖਾਲਸਾ ਜੀ ਸੈਦ ਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਦਰਸ਼ਨ ਕੀਤਾ ਜਾਂ ਉਹ ਜਲਾਲ ਵੇਖਿਆ ਤੇ ਮਹਾਰਾਜ ਸਾਹਿਬ ਜੀ ਦਾ ਆਸ਼ਿਕ ਹੋ ਕੇ ਰਹਿ ਗਿਆ, ਸ਼ਦਾਈ ਹੋ ਗਿਆ। ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਵਾਰ ਕਰ, ਇਹਨੇ ਆਪਣਾ ਸਿਰ ਮਹਾਰਾਜ ਦੇ ਚਰਨਾਂ 'ਤੇ ਸੁੱਟ ਦਿੱਤਾ। ਕਹਿਣ ਲੱਗਾ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਵੱਲੋਂ ਇਹੀ ਵਾਰ ਹੈ। ਸੋ ਕਿਸੇ ਨੇ ਲਿਖਿਆ ਇਹ ਸੈਦ ਖਾਂ ਜਿਸ ਪਰ ਸੈਦਾਂ ਥਾ, ਨੰਦ ਲਾਲ ਜਿਸ ਦੇਖਾ ਉਸ ਦੀਦਾਰ ਕੇ ਸਦਕੇ। ਸੋ ਇਸ ਤਰੀਕੇ ਨਾਲ ਕਹਿੰਦੇ ਨੇੜੇ ਸੂਰਮੇ ਨੇ ਉਹ ਜੰਗ ਦੇ ਅਮਲ ਵਿੱਚ ਮਸਤ ਹੋਏ, ਸਾਰੇ ਆਸ਼ਿਕ ਹੋ ਗਏ ਨੇ, ਸ਼ਿਦਾਈ ਹੋ ਗਏ ਨੇ। ਹਾਂਜੀ, ਧਾਵਤ ਪਟ ਦਸੋ ਦਿਸ਼ਾ, ਦਸਾਂ ਹੀ ਦਿਸ਼ਾਵਾਂ ਤੋਂ ਸੂਰਮੇ ਭੱਜਦੇ ਪਏ ਨੇ। ਮਾਰ ਮਾਰ ਬੋਲੇ, ਮਾਰ ਲੋ ਬੋਲਦੇ ਪਏ ਨੇ। ਆਖਾਂ ਖੁਮਾਰ ਭਰੀ, ਹਾਂ ਅੱਖਾਂ ਜਿਹੜੀਆਂ ਨੇ ਜੰਗ ਦੇ ਨਸ਼ੇ ਨਾਲ ਭਰੀਆਂ ਨੇ। ਰਨ ਮੈਂ ਮਤ ਡੋਲੇ, ਜੰਗ ਦੇ ਮੈਦਾਨ ਵਿੱਚ ਮਸਤ ਹੋਏ, ਜੰਗ ਦੇ ਨਸ਼ੇ ਨਾਲ ਇੱਧਰ ਉੱਧਰ ਭੱਜੇ ਫਿਰਦੇ ਨੇ, ਡੋਲਦੇ ਫਿਰਦੇ ਨੇ। ਪੀ ਪੀ ਖੁਮਾਰ ਮਦੀ, ਸਾਹਿਬ ਜੀ ਕਹਿੰਦੇ ਨੇ ਸ਼ਰਾਬੀ ਸ਼ਰਾਬ ਪੀ ਪੀ ਕੇ, ਨਾ ਕਈ ਸੂਰਮਿਆਂ ਨੇ ਸ਼ਰਾਬਾਂ ਵੀ ਪੀਤੀਆਂ ਨੇ, ਜਿਹੜੇ ਰਾਕਸ਼ ਸੀ ਉਹ ਸ਼ਰਾਬ ਪੀ ਪੀ ਕੇ, ਸ਼ਰਾਬ ਦੇ ਘੜੇ ਪੀ ਪੀ ਕੇ ਮਤਵਾਲੇ ਹੋਏ ਨੇ। ਰਾਕਸ ਘੱਟ ਮਦਰਾ, ਮਦਰਾ ਸ਼ਰਾਬ ਦੇ ਘੱਟ ਘੜੇ ਪੀ ਪੀ ਕੇ ਰਾਕਸ਼ ਜਿਹੜੇ ਨੇ ਤੇ ਉਹ ਵੀ ਮਸਤ ਹੋਏ ਨੇ। ਮਾਤੇ ਪ੍ਰਖਾਸ ਅਮਲ, ਹਾਂ ਤੇ ਕਈ ਸੂਰਮੇ ਉਹ ਪ੍ਰਖਾਸ ਕਹੀਏ ਲੜਾਈ
ਦਾ ਅਮਲ ਚੜਿਆ ਹੈ ਉਹਨਾਂ ਨੂੰ। ਕਈ ਗੁਰੂ ਖਾਲਸਾ ਜੀ ਸ਼ਰਾਬ ਪੀ ਪੀ ਕੇ ਮਸਤ ਹੋਏ ਨੇ ਤੇ ਕਈਆਂ ਨੂੰ ਜੰਗ ਦਾ ਨਸ਼ਾ ਚੜਿਆ ਹੈ। ਘੁੰਮ ਘੁੰਮ ਬਦਰਾ, ਹਾਂ ਬਦਲਾਂ ਵਾਂਗ ਘੁੰਮ ਘੁੰਮ ਕੇ ਪੈਂਦੇ ਪਏ ਨੇ। ਕਾਟ ਬਾਟ ਹਾਲ ਹੂਲ, ਹਾਂ ਸਾਹਿਬ ਜੀ ਕਹਿੰਦੇ ਨੇ ਕਟਾ ਵੱਡੀ ਹੋ ਰਹੀ ਹੈ ਤੇ ਹਾਲ ਚਾਲ ਹਲਚਲੀ ਮਚੀ ਹੋਈ ਹੈ ਜੰਗ ਦੇ ਮੈਦਾਨ ਦੇ ਵਿੱਚ। ਹਾਲ ਹੂਲ ਹਲਚਲੀ ਜੰਗ ਦੇ ਮੈਦਾਨ ਵਿੱਚ ਮਚੀ ਹੋਈ ਹੈ, ਕਟਾ ਵੱਡੀ ਹੋ ਰਹੀ ਹੈ, ਡੰਡ ਰੌਲੀ ਪੈ ਰਹੀ ਹੈ। ਮਚਿਓ ਕਮਸਾਨਾ, ਇਸ ਤਰ੍ਹਾਂ ਕਮਸਾਨ ਦਾ ਜੰਗ ਮਚਿਆ ਹੈ। ਕੱਟ ਕੱਟ ਪਟ ਸਮਰ ਗਏ, ਸੂਰਮੇ ਕੱਟੇ ਕੱਟੇ ਕਾਟੇ ਵੱਢੇ ਗਏ ਨੇ ਜੰਗ ਦੇ ਮੈਦਾਨ ਦੇ ਵਿੱਚ। ਜਾਂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੇ ਸੂਰਮੇ ਨੇ ਉਹ ਕੱਟੇ ਗਏ ਨੇ, ਕੱਟ ਕੱਟ ਪਟ ਸਮਰ ਗਏ। ਹਾਂ ਫਿਰ ਤੁਕ ਪੜਦੇ, ਕੱਟ ਕੱਟ ਪਟ ਸਮਰ ਗਏ। ਹਾਂ ਸਾਹਿਬ ਜੀ ਕਹਿੰਦੇ ਨੇ ਜਿਹੜੇ ਸੂਰਮੇ ਨੇ ਉਹ ਜੰਗ ਦੇ ਮੈਦਾਨ ਦੇ ਵਿੱਚ ਕੱਟ ਕੱਟ ਕਰਕੇ ਗਏ ਨੇ। ਕਿੱਥੇ ਗਏ ਨੇ ਅੱਗੇ ਦੱਸਦੇ ਨੇ। ਪਰਲੈ ਨਿਜ ਕਾਨਾ, ਪਰਲੈ ਮੈਨੇ ਮੌਤ ਦੇ ਨਿਜ ਕਾਨਾ, ਮੈਨੇ ਨਜ਼ਦੀਕ ਪਾਸ। ਹਰਕੇ ਸਾਵੰਤ ਸਿਪਾਹ, ਹਾਂ ਸਿਆਵੰਤ ਮੈਨੇ ਸਾਉ ਸਿਪਾਹ ਮੈਨੇ ਸੂਰਮੇ ਬਾਲੇ ਖੁਸ਼ ਹੋਏ ਨੇ। ਮਾਰੂ ਕਹਿਰਾਨਾ, ਸਾਹਿਬ ਜੀ ਕਹਿੰਦੇ ਨੇ ਮਾਰੂ ਨਗਾਰਾ, ਜੰਗੀ ਨਗਾਰਾ ਵੱਜਿਆ ਹੈ। ਜੰਗੀ ਨਗਾਰੇ ਦੀ ਆਵਾਜ਼ ਸੁਣ ਕੇ ਸਾਊ ਸੂਰਮੇ ਬੜੇ ਖੁਸ਼ ਹੋਏ ਨੇ। ਜੁਟੇ ਦਲ ਦੇਵ ਦਨਜ, ਸਾਹਿਬ ਜੀ ਕਹਿੰਦੇ ਨੇ ਦੇਵਤਿਆਂ ਤੇ ਦੈਂਤਾਂ ਦਾ ਦਲ ਜੁਟਿਆ ਹੈ। ਬਜਰ ਬਰਖਾਨਾ, ਹਾਂ ਪੱਥਰ ਬਰਖੇ ਨੇ। ਆਜਿਜ ਹੋ ਨਿਸਰ ਆਈ, ਆਜਿਜ ਜਾਪ ਸਾਹਿਬ ਵਿੱਚ ਵੀ ਆਉਂਦਾ ਹੈ ਆਜਿਜ, ਇਹਨੂੰ ਪੋਲਾ ਬੋਲਣਾ। ਆਜਿਜ ਮੈਨੇ ਦੁਖੀ ਹੋ ਕਰਕੇ ਫੌਜ ਨਿਕਲ ਕੇ ਆਈ ਹੈ। ਫੌਜ ਰਨ ਸੂਰਾ, ਹਾਂ ਜੋ ਜੰਗ ਦੇ ਮੈਦਾਨ ਵਿੱਚ ਸੂਰਮਿਆਂ ਦੀ ਫੌਜ ਸੀ ਉਹਦੇ ਵਿੱਚੋਂ ਨਿਕਲ ਕੇ ਦੁਖੀ ਹੋ ਕਰਕੇ ਜਿਹੜੇ ਸੂਰਮੇ ਸੀ ਨਾ ਜਰਨੈਲ ਉਹਨਾਂ ਦੀ ਫੌਜ ਅੱਗੇ ਨਿਤਰ ਕੇ ਆਈ ਜੰਗ ਦੇ ਮੈਦਾਨ ਵਿੱਚ। ਦੋ ਦਲ ਤੇ ਨਿਸਰ ਸੁਬਟ, ਹਾਂ ਦੋਨਾਂ ਹੀ ਪਾਸਿਆਂ ਤੋਂ ਨਿਕਲ ਕੇ ਸੂਰਮੇ ਆਏ ਨੇ। ਮੰਡਤ ਭੇ ਗੂਰਾ, ਹਾਂ ਗੂਰਾ ਕਹੀਏ ਭਾਰੀ ਜੰਗ ਦੇ ਮੈਦਾਨ ਦੇ ਵਿੱਚ ਆ ਕਰਕੇ ਕੁੱਦਣਾ ਹੋਇਆ ਹੈ। ਭਾਰੀ ਸੂਰਮੇ ਜੰਗ ਦੇ ਮੈਦਾਨ ਵਿੱਚ ਕੁੱਦੇ ਹਨ, ਭਾਰੀ ਉਹਨਾਂ ਨੇ ਮਾਰ ਮਚਾਉਣਾ ਕੀਤੀ ਹੈ। ਤੇ ਮਹਾਰਾਜ ਕਲਗੀਧਰ ਜੀ ਕਹਿੰਦੇ ਨੇ ਸੂਰਵੀਰਾਂ ਦੀ ਫੌਜ ਤੰਗ ਹੋ ਕੇ ਜੰਗ ਮੈਦਾਨ ਵਿੱਚੋਂ ਨਿਕਲ ਆਈ ਹੈ, ਭਾਵ ਨਿਕਲ ਕਰਕੇ ਸੂਰਮੇ ਸਾਹਮਣੇ ਆਏ ਹਨ। ਸਰਦਾਰ ਫੌਜ ਦੇਵ ਦਨਜ, ਹਾਂ ਦੇਵਤਿਆਂ ਤੇ ਦੰਤਾਂ ਦੀ ਫੌਜ ਸੀ ਜੋ ਸਰਦਾਰਾਂ ਦੀ। ਸਕਰ ਆਦ ਸੂਰਾ, ਇੰਦਰ ਆਦਿਕ ਜਿੰਨੇ ਵੀ ਸੂਰਮੇ ਸਨ। ਮੰਡਤ ਤੇ ਜੰਗ ਜਦਲ, ਹਾਂ ਸਾਰੇ ਆ ਕਰਕੇ ਭਾਰੀ ਜੰਗ ਦੇ ਵਿੱਚ ਕੁੱਦੇ ਨੇ। ਜਦਲ ਮੈਨੇ ਭਾਰੀ ਤੇ ਜੰਗ ਜੰਗ ਦੇ ਵਿੱਚ। ਹਰਕਤ ਪੀ ਹੂਰਾ, ਜਿਹੜੀਆਂ ਹੂਰਾਂ ਨੇ ਉਹ ਖੁਸ਼ ਹੋਈਆਂ ਨੇ। ਇੱਥੇ ਹੂਰਾਂ ਮੈਨੇ ਹੂਰਾਂ ਖੁਸ਼ ਹੋਈਆਂ ਨੇ। ਸਭੈ ਪਟ ਦੇਵ ਦਨਜ, ਸਾਰੇ ਦੇਵ ਤੇ ਦੈਂਤ, ਸੈਨਾਪਤ ਜੇਤੇ ਜਿੰਨੇ ਵੀ ਸੈਨਾਪਤੀ ਨੇ, ਵਰਨਿਓ ਸਭ ਨਾਮ ਵਰਗ, ਉਹਨਾਂ ਸਾਰਿਆਂ ਦੇ ਨਾਮ ਤੇ ਟੋਲੇ ਮੈਂ ਕਥਨ ਕਰਦਾ ਹਾਂ। ਪ੍ਰਿਥਮ ਭੱਟ ਤੇਤੇ, ਜਿੰਨੇ ਸੂਰਮੇ ਨੇ ਉਹਨਾਂ ਸਾਰਿਆਂ ਦੇ ਨਾਮ ਮੈਂ ਤੁਹਾਨੂੰ ਦੱਸਾਂਗਾ ਖਾਲਸਾ ਜੀ, ਹੁਣ ਤੁਸੀਂ ਸੁਣਿਓ। ਤੇਈ ਤੇਈ ਨਿਸਰ ਆਏ, ਜਿਹੜੇ ਜਿਹੜੇ ਨਿਕਲ ਕਰਕੇ ਆਏ ਨੇ ਜਾਂ ਜਿਹੜੇ ਜਿਹੜੇ ਸੂਰਮੇ ਸੀ ਨਾ ਜਿਨ੍ਹਾਂ ਦੇ ਹੁਣ ਤੁਹਾਨੂੰ ਮੈਂ ਨਾਮ ਕਹਿਣੇ, ਤੇਈ ਤੇਈ ਉਹੀ ਉਹੀ ਨਿਕਲ ਕੇ ਆਏ ਨੇ। ਲੂਜ ਰਨ ਮਾਹੀ, ਹਾਂ ਲੂਜਣ ਵਾਸਤੇ ਜੰਗ ਦੇ ਮੈਦਾਨ ਵਿੱਚ। ਵਿਦ ਕੀ ਗਤ ਕੌਣ ਲਖੈ, ਵਿਧਾਤਾ ਦੀ ਲਿਖੀ ਹੋਈ ਨੂੰ ਕੌਣ ਜਾਣ ਸਕਦਾ ਹੈ। ਲਿਖਾ ਕੋ ਮਿਟਾਹੀ, ਲਿਖੇ ਨੂੰ ਕੌਣ ਮੇਟ ਸਕਦਾ ਹੈ ਜੋ ਵਿਧਾਤੇ ਨੇ ਲਿਖ ਦਿੱਤਾ ਹੈ। ਅੱਗੇ ਮਹਾਰਾਜ ਸਾਹਿਬ ਜੀ ਹੁਣ ਗੁਰੂ ਖਾਲਸਾ ਜੀ ਦੇਵਤਿਆਂ ਦੇ ਨਾਮ ਕਲਗੀਧਰ ਪਾਤਸ਼ਾਹ ਜੀ ਦੱਸਣਗੇ, ਫਿਰ ਦੈਂਤਾਂ ਦੇ ਨਾਮ ਦੱਸਣਗੇ। ਅੱਗੇ ਦੀ ਕਥਾ ਵਿੱਚ ਸਰਵਣ ਕਰ ਲਾਹੇ ਪ੍ਰਾਪਤ ਕਰਿਓ। ਤੇਈ ਤੇਈ ਨਿਸਰ ਆਏ ਲੂਜ ਰਨ ਮਾਹੀ, ਵਿਦ ਕੀ ਗਤ ਕੌਣ ਲਖੈ ਲਿਖਾ ਕੋ ਮਿਟਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।